भगवत भक्त सामने वाले जो मालिक करता है सारे चुकाने वाला किससे कह रहा है से रिफ्रेक्ट और अच्छी सुपने देखते हैं और जो सुपने सड़क पूरे हो जाते हैं मोहब्बत मैं गुजारिश करांगा बल्कि कर चुके हैं अंदर वो अंदर लेकिन तारीखों में आज भी सारे कर चुका और साढ़े मुल्क का बहुत बड़ा नाम साड़ी खुशकिस्मती के वो तशीफ गए हैं साढ़े आज के उच्चे उच्चे पुराने साहब शुजा हाशमी साहब के नाम से बहुत सारी और हूँ मैं गुजारिश करांगा अज के साढ़े तीसरे अच्छे अच्छे पुराने नजीर कैसे सब तशरीफ रखते हैं मुल्क का बहुत बड़ा नाम बहुत बड़े शायर अदीब दानिशवर ताकि बहुत सारी ताजिए नजीर कैसे साहब जी बिस्मिल और हूँ जिन्हों वास्ते अज की बस असी सजाई है जिन्हों वास्ते सारे जिन्होंने मुहब्बत पेश आए हैं तशरीफ लिया ताकि बहुत सारिया ताजिया प्रवीण वफा हाशमी असी शुरुआत कर रहे हैं सलामी इलाही को उसके बाद से मैं गुजारिश करांगा जनाब राव शरीफ साहब तशरीफ ले أعوذ بالله من الشيطان الرجيم بسم الله الرحمن الرحيم قل هو الله أحد الله الصمد لم يلد ولم يولد ولم يكن له كفوا أحد صدق الله العظيم أول حمد لله ناب رسول مقبول والے میں گزارش کروں گا ڈاکٹر बाबा हैप्पी जी तशरीफ ध्यान ना पे सवेर जप जुबा पर जप जुबा पर मुहम्मद का नाम आ गया आसमां से दरूद सलाम आ गया इन जैसा कोई और कहीं था न कहीं है यकता है रसूल के साया कहीं था सीरत पैगंबर की जो वो हुसैन है दुश्मन भी ये कहते हैं कि सादिक है अमीन है जब भी जुबां पर मुहम्मद का नाम आ गया बाबा जी गुजरी शाह अजमेरी शीख इंडिया का दरगाह माहौल का पेश कर रहा हूँ आपकी समाज को मेरी बयान खुदा है बयान मोहम्मद कलाम खुदा है कलाम मोहम्मद मेरी तशनगी की खुदा से दुआ है मिले फौज कौशल पे जान मोहम्मद कदम क्यों ना चूमे हर एक
माची के वो आपका है जो है गुलाम है मोहम्मद। असल असी लाने भी हाँ मेजबान भी हाँ तो इस सारे मुहबत क्योंकि इतने एक खास पंजाबी बैठक हर हफ्ते यानी कि जुमे रात में महफिल सजाती है किसी भी शायर अदीब दानिश्वर सहाफी नाते उन्होंने सारे की मुहब्बत करने वाले प्यार करने वाले नाम किए जाते हैं तशरीफ लिया है। डॉक्टर सुब्रत सदक मेजबान भी ने और सदर भी ने पहले मेजबान भी है गुजारिश है कि आगे सारे दो सदर ज्यादा क्योंकि तभी बहुत सारी राजनी डॉक्टर सुब्रत बहुत शुक्रिया बड़ी मोहब्बत ना जनाब साढ़े मुख्ता पंजाब का मान शान जनाब शुजा राशमी साहब बहुत ही खूबसूरत शायर नज़ीर कैसर साहब और बहुत अच्छी शायरा और अजी साहिब शाम ने जड़िया फलवीर वफ आशमी इतने बड़े बड़े लोग बैठे हैं सारे ही बहुत ही मने परमने शायर अजीब दानिश्वर और वाकई ने कि मैं दिल कर दें कि सब दे ना ना तो समझो सब दे ना रहे जीते रहो। प्रवीण बाबा आशमी मेरी ना मुलाकात बहुत ज़्यादा तो नहीं लेकिन लगता है जी बहुत ज़्यादा रही है क्योंकि इन्होंने शख्सियत का जरा उजलापन है सादगी है मुहब्बत है अपनाइत है उन्होंने शायरी भी दसी है कि इन्होंने गुफ्तगू मिलन च हमेशा जो भी मिलती है एक खुशगवार या तासर जरा दिल से छोड़ के जाती है। मैं समझ कि किसी बंदे की सब तो वही खूबी यही होंगी है कि जो वो थानू मिले कि अपनी कोई चंकी याद छोड़ के जाए वरना असी सारिया ने रोटी घरों ही खानी होंगी है दाल रोटी खानी है जो कुछ भी खाना है लेकिन बहरहाल असी दूसरे ना जरा एक रवैया रखने एक मुहब्बत का अपनाइत का इज्जत कर सब तो वही गल है और जो लोग इस गल का ख्याल रखते हैं वही मुआशरे के पसंदीदा और मुहत पर लोग होंगे ने मैं समझनी हाँ कि प्रवीण वफा आशमी साढ़े लाहौर शहर की एक बड़ी मौत पर शायर है बहुत बड़ी इंसान है बड़ी इंसान है इन्हों की किताब वफा दे सुफने इनू तुसी दोवां वाले ना पढ़ सकते हो एक तो वफा मुहब्बत वाली एक प्रवीण वफा ये वैसे इन्होंने अपना तखल्लुस अच्छा रखा क्योंकि ये भरपूर एक वफा की जी पुतली ने तो मैं इन्होंने किताब पढ़ी सी छोटी बहस मैं देखा कि माशाल्लाह लतीफा भी बड़िया निरालिया और निवेकलापन का एहसास होया वरना तो ऐसा है कि रोजाना ही बहुत सारिया किताबा मैं मिलती ने पूरे पाकिस्तान तो पंजाबी भी बाकी जबाना भी तो कोई कई किताबा ऐसा होंगे ने कि पूरी किताब पढ़ लो तो कोई शेर डकदा नहीं है कि रुक जाओ जरा सोचने तो मजबूर नहीं करता यहाँ दिल च नहीं खुल जाता वो शेर मजमून अंदाज सारा तो मैं प्रवीण की किताब जो पढ़ी सी तो कई सफ़ियाँ से मैं रुकी और मेरे दिल चू वाह वाह निकली शाबाश निकली पर मैं लगा शायद मेरे दिल की आवाज़ भी है तो मैं बड़ी मुबारकबाद पेश करनी हाँ प्रवीण वफा आशमी और दुआ करनी है कि अल्लाह ने जिंदगी आसान बनाए और इस तरह तकलीफ का सफर जारी रखा एक निकी बैग दो तीन शेर इन्हों कि अखा विच ना पाल शरारत अखा विच ना पाल शरारत करना साढ़े नाल शरारत और मुख परता के हसदे रहना जिस तरह करते बाल शरारत और एक और शेर है कि इधर इश्क ए दर्द वफा उधर इश्क दमाल शरारत और जिंदगी शरारत बाकी रहनी चाहिए क्योंकि शरारत खत्म हो जाए विट करिए हमेशा तो शुजा राशमी साहब ये जहीन लोगों का एक होंगे कि पूरे जहीन लोग ने विट जरूर होंगे जिंदगी को एक अगे तोड़ने मेरा ख्याल है कि विट बड़ी जरूरी है निजा शरारत एक अपने कहना कि छोटा जहा बच्चा जरा जिंदा रखना चाहिए इंसान को बच्चा पढ़ता रहना चाहिए ये बहुत सारी दुआ सलाम सब और मैं बड़ी मुहब्बत न यूसुफ की इजाजत मैं गुजारिश करनी हाँ शुजा राशमी साहब साढ़े मुल्क का बड़ा वाला नाम है तो तशरीफ लैन से प्रवीण वफा आशमी दुआ मुबारकबाद पेश करा बड़ी मोहतरम सारे दोस्त साहबान जो इतने बैठे ने मैं इन्होंने दी किताब थोड़ी जी देख ली मैं तो सुनी भी नहीं पढ़ना तो दूसरी गल इन्होंने फरमाया हूँ जिमें कि जो जहीन लोग होते हैं मिट्टी होते हैं किसी दिन सारे पाकिस्तान के अंतरराष्ट्रीय मुसलमान करना सारे बड़े
ਕਈ ਮਰਾਸੀਆਂ ਤੋਂ ਜਾਂ ਬਿੱਟੀ ਲੋਕਾਂ ਨੂੰ ਕਹਿੰਦੇ ਨੇ ਜੁਮਲਾ ਜ਼ਾਇਆ ਨਾ ਹੋਵੇ ਬੰਦਾ ਜ਼ਾਇਆ ਹੋਵੇ ਨਹੀਂ ਸਰ ਬੜੀ ਬੁਰੀ ਗੱਲ ਹੈਗੀ ਹੈ ਮੈਂ ਉਹਨੂੰ ਕੀ ਅਸੀਂ ਮਾਫੀ ਚਾਹੁੰਦਾ ਮੈਂ ਉਸ ਚੀਜ਼ ਤੋਂ ਪੈਦਾ ਰੱਖਣਾ ਜਿਹੜਾ ਕਹਿੰਦਾ ਮੈਂ ਜ਼ਾਇਆ ਹੋ ਜਾਵਾਂ ਮੇਰਾ ਯਾਰ ਬਣ ਜਾਇਆ ਇਹ ਕੋਈ ਗੱਲ ਨਹੀਂ ਹੈਗੀ ਕਿ ਸਰ ਇਹ ਅਜੀਬ ਗਰੀਬ ਗੱਲਾਂ ਸ਼ੁਰੂ ਹੋਈਆਂ ਨੇ ਗ੍ਰਸ਼ੇ ਦੇ ਪਿੱਛੇ ਮੈਂ ਦੇਖਿਆ ਕਿ ਅਕਲਾਂ ਨੇ ਤੇ ਸੋਚਿਆ ਹੀ ਸੋਚਿਆ ਕੀ ਪਤਾ ਨਹੀਂ ਅਕਲਾਂ ਨਾ ਹੁਣ ਤੇ ਮੌਤੇ ਹੀ ਮੌਤਾਂ ਵਫਾ ਬੜੀ ਵੱਡੀ ਸਿਫਤ ਹੈ ਜੀ ਔਰ ਇਹ ਕਿਉਂਕਿ ਹਾਸ਼ਮੀ ਨੇ ਮੈਨੂੰ ਪਤਾ ਹੈ ਮੇਰਾ ਬੂ ਨੇ ਇਸ ਸਕੂਲ ਚ ਬਹੁਤ ਸੌ ਗੱਲਾਂ ਹੋਣਗੀਆਂ ਬੇਵਫਾ ਹੀ ਨਹੀਂ ਹੋ ਸਕਦੀ ਉਹਨਾਂ ਚੋਂ ਇੱਕ ਦੋਸਤ ਕਈ ਸਾਹਿਬ ਹਾਕੀ ਦੇ ਡਾਨੀ ਸਾਹਿਬ ਨੇ ਸ਼ਹਿਰ ਵਾਲਾ ਵੀ ਬਹੁਤ ਸਾਰੀ ਧਾਰਮਿਕ ਸ਼ਹਿਰ ਕਈ ਸਾਹਿਬ ਤੋਂ ਸ਼ਿਕਾਇਤ ਬੱਚਾ ਪੜ੍ਹਨਾ ਚਾਹੁੰਦਾ ਹੈ ਤੁਸੀਂ ਉਹਨਾਂ ਕੋਲ ਚਲੇ ਗਏ ਮੈਂ ਉਹਨਾਂ ਕੋਲ ਚਲਾ ਗਿਆ
ਅਤੇ ਉਹਨਾਂ ਨੇ ਮੇਰਾ ਆਪਣਾ ਪੈਟਰੀ ਲਾਇਆ ਮੈਂ ਸੀਗਾ ਨਾਮ ਦੱਸਿਆ ਉਹਨਾਂ ਜੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਉਹਨਾਂ ਜੀ ਲਾਹੌਰ ਤੋਂ ਉਹ ਕਹਿੰਦੇ ਜਿਹੜੇ ਸਾਡੇ ਨਾਲ ਦੇ ਬੰਦੇ ਨੇ ਨਾ ਮਸਾਏ ਅਤੇ ਉਹਨਾਂ ਨੇ ਭੇਜਿਆ ਸੀ ਮੈਂ ਉਹ ਖਾਸ ਲਾਹੌਰ ਦੇ ਸਭ ਪੁੱਛੇ ਕਿ ਦਿਲ ਦੇ ਨਾਲ ਤੁਸੀਂ ਦੇਖੋ ਉਹ ਪੰਜਾਬੀ ਬੋਲਣੇ ਪਸੰਦ ਨਹੀਂ ਕਰਦੇ ਕਰਦੇ ਅਤੇ ਤੁਸੀਂ ਦੱਸੋ ਤੁਸੀਂ ਪੰਜਾਬੀ ਜ਼ਬਾਨ 'ਤੇ ਕੀ ਕੀ ਪਾਸ ਕਰਦੇ ਹੋ ਮੈਂ ਤਾਂ ਜ਼ਿਆਦਾ ਸਮਝਦੀ ਸੀ ਮੈਂ ਤਾਂ ਕੁਝ ਇੰਗਲਿਸ਼ ਵਿੱਚ ਸਟੂਡੈਂਟ ਆ ਮੈਂ ਕਿ ਮੇਰੇ ਤੋਂ ਨਹੀਂ ਮੰਗਿਆ ਤੁਸੀਂ ਕਈ ਵੀਰ ਦੇ ਵੱਲ ਦੱਸੋ ਕੀ ਲਿਖੋ ਕੀ ਕੀਤਾ ਉਹ ਚਾਰ ਮੇਰੇ ਦੇ ਵਿੱਚ ਆਇਆ ਸੈਯਦ ਬਾਦਸ਼ਾਹ ਅਤੇ ਮੈਂ ਉਹ ਜਨਾਬ ਨੂੰ ਮੈਂ ਕਿਹਾ ਸੀ ਉਹ ਤਹਿਰੀਰ ਦੇ ਵਾਲੇ ਨਾ ਸੈਯਦ ਬਾਦਸ਼ਾਹ ਬਹੁਤ ਬੜਾ ਨਾਮ ਹੈ ਯਕੀਨ ਕਰੋ ਬੰਦੇ ਕਿਤੋਂ ਗੁੱਸੇ ਜਾ ਕੇ ਕਹਿੰਦਾ ਸਾਨੂੰ ਉੱਥੇ ਲਾਓ ਕੋਈ ਨਾਮ ਨਹੀਂ ਆਉਂਦਾ ਮੈਂ ਜਨਾਬ ਬੜੀ ਸ਼ਾਮ ਲੈ ਕੇ ਮੈਂ ਵੀ ਗਲਤੀ ਕਰ ਦਿੱਤੀ ਕਹਿੰਦਾ ਤੁਸੀਂ ਦੱਸੋ ਤੁਹਾਡੇ ਪੰਜਾਬੀ ਜ਼ਬਾਨੀ ਦੇ ਅਖਬਾਰਾਂ ਕਿਵੇਂ ਨੇ ਮੈਂ ਕਿਹਾ ਕੁਛ ਅਤੇ ਉਹਨੇ ਫਿਰ ਆਪਣੀ ਵਾਈਫ ਨੂੰ ਕਿਹਾ ਕਿ ਪੰਜਾਬੀ ਅਖਬਾਰਾਂ ਦੀ ਬਹੁਤ ਪੁਰਾਣੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਪੰਜਾਬੀ ਦਾ ਅਖਬਾਰ ਵਰਕੀ ਐਂਡੀਆ ਇੰਟੀਗ੍ਰੇਟਿਸ ਉਸ ਵਕਤ ਮੈਨੂੰ ਬੜਾ ਅਫਸੋਸ ਹੋਇਆ ਯਕੀਨ ਬਾਅਦ 'ਚ ਮੈਂ ਸੋਚਿਆ ਬੰਦਾ ਗਲਤ ਨਹੀਂ ਕਹਿ ਰਿਹਾ ਉਹ ਤਾਂ ਖੁਦ ਐਡਮਿਟ ਕਰ ਰਿਹਾ ਕਿ ਪੰਜਾਬੀ ਦਾ ਹਾਰਡ ਵਰਕਿੰਗ ਉਹ ਦੂਸਰੇ ਜਹਾਂ ਤੱਕ ਮਟੀਰੀਅਲਿਸਟ ਕਹਿੰਦਾ ਸਾਰੇ ਜਦੋਂ ਆਦਮੀ ਕੋਈ ਉਸਾਈ ਹੋ ਤਾਂ ਉਹ ਇਨਸਾਨ ਕੋਈ ਚੇਂਜ ਨੂੰ ਨਹੀਂ ਕਰਦਾ ਉਹ ਉਸਦੇ ਮੈਂ ਫੈਸਲਾ ਕੀਤਾ ਅਤੇ ਮੈਂ ਜਦੋਂ ਸਾਡੇ ਮੇਰੇ ਸ਼ਾਦੀ ਸੀ ਵਾਲਿਆਂ ਨੂੰ ਮੱਥੇ ਕੋਲ ਸਾਹਮਣੇ ਸ਼ਾਦੀ ਨਹੀਂ ਮਿਲ ਸੀ ਕਿ ਮੈਂ ਸ਼ਾਦੀ ਹੋਈ ਸੀ ਬੱਚੇ ਹੋਣਗੇ ਅਤੇ ਅਸੀਂ ਉਰਦੂ ਨਹੀਂ ਬੋਲਾਂਗੇ ਪੰਜਾਬੀ ਬੋਲਾਂਗੇ ਕਰਦੇ ਨੰਬਰ ਇੱਕ ਨੰਬਰ ਦੋ ਹੈ ਮੈਂ ਸੋਚਿਆ ਕਿ ਮੈਂ ਕਿਤਾਬ ਪੰਜਾਬੀ ਦਾ ਵਰਤ ਨੂੰ ਕੋਈ ਨਾ ਕੋਈ ਫਿਲਮਾਸ ਕੰਮ ਲਿਆਉਂਦਾ ਮੇਰੀ ਕੁਛ ਹਫ਼ਤਾ ਪਹਿਲੇ ਪੰਜਾਬੀ ਬੱਚਿਆਂ ਦੀ ਕਿਤਾਬ ਆਈ ਹੈ ਕੋਟਾ ਦਾ ਔਖਾ ਪਿੰਡ ਆ ਸੋ ਉਹਦੇ ਲਈ ਬੜੀ ਪਤੀਰਾ ਮਿਲੀ ਹੈ ਮੈਂ ਸਮਝਦਾ ਪੰਜਾਬੀ ਲਿਟਰੇਚਰ ਜਿੱਥੇ ਹੋਰ ਜ਼ਿਆਦਾ ਦੂਰ ਹੋਏ ਅਸੀਂ ਅਕਸਰ ਕਹਿੰਦੇ ਹਾਂ ਕਿ ਸਿੰਧੀ ਬੋਲੀ ਜਾਂਦੀ ਹੈ ਦੂਸਰੇ ਸੂਬੇ ਦੂਸਰੀ ਜ਼ਬਾਨ ਬੋਲੀ ਜਾਂਦੀ ਹੈ ਅਤੇ ਪੰਜਾਬ ਦੀ ਪੰਜਾਬੀ ਨੂੰ ਹੀ ਲਾਗੂ ਕੀਤੀ ਜਾਂਦੀ ਹੈ ਮੈਂ ਸਮਝਦਾ ਕਿ ਅੱਜ ਬੜਾ ਅੱਛਾ ਲੋਕ ਹੈ ਜਦੋਂ ਅਸੀਂ ਪੰਜਾਬ ਇੰਸਟੀਚਿਊਟ ਆਫ ਲੈਂਗੁਏਜ ਆਰਟ ਐਂਡ ਕਲਚਰ ਪਲਾਲ ਦੇ ਅੰਦਰ ਕੰਮ ਕਰ ਰਹੇ ਹਾਂ ਤਾਂ ਅਸੀਂ ਤਹਿਜਾ ਕਰੀਏ ਕਿ ਅਸੀਂ ਘਰ ਵੀ ਪੰਜਾਬੀ ਬੋਲਾਂਗੇ ਬਾਹਰ ਵੀ ਪੰਜਾਬੀ ਬੋਲਾਂਗੇ ਪੰਜਾਬੀ ਜ਼ਬਾਨ ਵਾਸਤੇ ਕੰਮ ਕਰਾਂਗੇ ਅਗਰ ਤੁਸੀਂ ਮੇਰੀ ਗੱਲ ਨਾਲ ਸਟਾਪ ਕਰ ਦਿਓ ਫਿਰ ਤੁਸੀਂ ਜਿਵੇਂ ਨਾਲ ਇਸ ਵਾਸਤੇ ਅੱਜ ਕਰਦੇ ਹੋ ਇਹਦੇ ਇਲਾਵਾ ਵਰਗੀਆਂ ਵਿਭਾਗ ਤਨਜੀਮ ਦਾ ਆਗਾਜ਼ ਇਹਨਾਂ ਨੇ ਤਿੰਨ ਸਾਲ ਪਹਿਲਾਂ ਕੀਤਾ ਮੈਂ ਸਮਝਦਾ ਕਿ ਇਹਨਾਂ ਦੀ ਸ਼ਖਸੀਅਤ ਬੜਾ ਅੱਛਾ ਰਹਾ ਹੋਵੇ ਔਰ ਇਹਨਾਂ ਨੇ ਇੱਕ ਉਹਦੇ ਇੱਕ ਕਿਤਾਬਾਂ ਨੇ ਤਮਾਮ ਜ਼ਿੰਦਗੀ ਜਿਹੜਾ ਮਤਲਬ ਉਹ ਸਫ਼ਰ ਵਾਸਤੇ ਫਰੋਗ ਵਾਸਤੇ ਕੰਮ ਕੀਤਾ ਔਰ ਹੁਣ ਇਹ ਜਿਹੜਾ ਮੁਸਲਿਮ ਪੌਦੇ ਲਗਾ ਰਹੇ ਨੇ ਜਿਹੜੀ ਤਨਜੀਮ ਹੈ ਵਰਗੀਆਂ ਵਿਭਾਗ ਨਸ਼ੇ ਦੇ ਕੋਈ ਦੇਸੀ ਲੋਕ ਨੇ ਉਹਨਾਂ ਨੂੰ ਇੱਜ਼ਤ ਦਿੰਦੇ ਨੇ ਉਹਨਾਂ ਨੂੰ ਬੁਲਾਉਂਦੇ ਨੇ ਉਹਦੇ ਨਾਲ ਨਾਲ ਜਿਹੜੀ ਨੋਟ ਨਹੀਂ ਨਸ਼ੇ ਦੇ ਉਹਨੇ ਉਸੇ ਕੰਮ ਕਰਨਾ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਔਰ ਇਹ ਬਹੁਤ ਬੜੀ ਗੱਲ ਹੈ ਇਹਦੇ ਇਲਾਵਾ ਇਹਨਾਂ ਦੀ ਖੂਬੀਏ ਬੜੀ ਸਿੰਘਾਂ ਦੇ ਫਟੋ ਨੇ ਅਸੀਂ 27 ਸਤੰਬਰ ਨੂੰ ਵਰਲਡ ਟੂਰਿਜ਼ਮ ਡੇ ਦੇ ਹਵਾਲੇ ਨਾਲ ਲਦਾਖ ਕਸ਼ਮੀਰ ਗਏ ਉੱਥੇ ਗੋਲੀ ਮਾਰ ਲੱਗੇ ਤੋਲੀ ਪੀੜ ਹੈ ਅਤੇ ਜਦੋਂ ਚੱਲਣ ਤੋਂ ਪਹਿਲੇ ਅਸੀਂ ਕਿਹਾ ਸੀ ਕਿ ਇਸ ਤਰ੍ਹਾਂ ਕੈਂਪਿੰਗ ਹੋਏਗੀ ਅਤੇ ਤੁਸੀਂ ਕੀ ਕਰ ਕੈਂਪ ਦੀ ਠਹਿਰਨਾ ਪਵੇਗਾ ਅਤੇ ਇਹਨੇ ਕਿਹਾ ਜੀ ਮੈਂ ਤਾਂ ਕੈਂਪ ਮੈਂ ਵੀ ਅਸਰ ਦੀ ਕਈ ਸਾਈਡ ਪੇਸ਼ ਆ ਸਕਦੇ ਨੇ ਅਸੀਂ ਕਹਿ ਦਿਓ ਅਸੀਂ ਕਿਹਾ ਜੀ ਉੱਥੇ ਡਰੈਸ ਕੋਡ ਵੀ ਹੈਗਾ ਅਤੇ ਤੁਹਾਨੂੰ ਮੁਸ਼ਕਲ ਵੀ ਪੇਸ਼ ਆਏਗੀ ਤੁਸੀਂ ਜਾ ਸਕਦੇ ਹੋ ਠੀਕ ਹੈ ਤੁਸੀਂ ਯਕੀਨ ਕਰ ਸਕਦੇ ਹੋ ਕਿ ਜਿਹੜਾ ਬੰਦਾ ਇੱਥੋਂ ਚੱਲਣ ਤੋਂ ਪਹਿਲਾਂ ਸੋਚ ਗਿਆ ਕਿ ਮੈਂ ਕਿਹੜੀ ਕਿਹੜੀ ਮੁਸ਼ਕਲਾਂ ਹੁੰਦੀਆਂ ਜਿੱਥੋਂ ਉੱਥੇ ਮੁਸ਼ਾਹਿਦਾ ਹੋਈ ਅਤੇ ਉਹਦੀ ਪੂਰੀ ਸਮੇਂ ਤੋਂ ਰਾਤ 11-12 ਮਿੰਟ ਬਹੁਤ ਸਾਰੇ ਬੰਦੂ ਦੇ ਹਵਾਲੇ ਸ਼ਾਇਰੀ ਭਰੀ ਉਹਨਾਂ ਨੇ ਕਲਾਮ ਸੁਣਨ ਤੱਕ ਕੀਤਾ ਅਗਲੇ ਦਿਨ ਅਸੀਂ ਬੰਜੋਸਾ ਝੀਲ ਗਏ ਉੱਥੇ ਕੁਝ ਗੁਰਸਵਾਰੀ ਲੋਕ ਆ ਰਹੇ ਸਨ ਅਤੇ ਪਰਵੀਨ ਵਫਾ ਮਤਲਬ ਡੂ ਯੂ ਬਲੀਵ ਮੈਂ ਕਹਿੰਦਾ ਨਾ ਦੇਖਣ ਦਾ ਮੈਂ ਯਕੀਨ ਨਾ ਕਰਦਾ ਕਿ ਗੁਰਸਵਾਰੀ ਕਰ ਰਹੇ ਸਨ ਅਤੇ ਮੈਂ ਚਾਹੁੰਦਾ ਕਹਿੰਦਾ ਮੈਂ ਇਸ ਮੌਕੇ ਤੋਂ ਫੈਸਲ ਕਰਨਾ ਮੈਂ ਅੱਛਾ ਦੇਣਾ ਸ਼ਹਿਜ਼ਾਦ ਅਸਲ ਸਾਹਿਬ ਨੇ ਮੇਰੇ ਬਹੁਤ ਪੁਰਾਣੇ ਤੌਰ 'ਤੇ ਉਸੇ ਪ੍ਰਕਾਰ ਨੇ ਉਹਨਾਂ ਨੂੰ ਇਜਾਜ਼ਾ ਦਿੱਤੇ ਜਾਂਦੇ ਨੇ ਉਹਨਾਂ ਦੇ ਕਾਰਡ ਬੰਦੇ ਨੇ ਲੇਕਿਨ ਸਾਡਾ ਜਿਹੜਾ ਬ੍ਰੇਨ ਹੈ ਜਾਂ ਲਿਖਣ ਵਾਲੇ ਬੰਦੇ ਨੇ ਸ਼ਾਇਦ ਉਹ ਕੰਮ ਨਹੀਂ ਹੋਇਆ ਜੋ ਹੋਣਾ ਚਾਹੀਦਾ ਉਹਨਾਂ ਨੂੰ ਸ਼ਹਿਜ਼ਾਦ ਦੀ ਵਾਰ ਦੇਣੀ ਚਾਹੀਦੀ ਹੈ ਸਰਕਾਰੀ ਤੌਰ 'ਤੇ ਉਹਨਾਂ ਨੂੰ ਜਿੱਦਣਾ ਉਹਨਾਂ ਉੱਤੇ ਵਜ਼ੀਰਾ ਹੀ ਹੋਣੀ ਚਾਹੀਦੀ ਹੈ ਅਤੇ ਮੈਂ ਇਸ ਤੋਂ ਮੋਟੇ ਨੂੰ ਖੜ੍ਹਾ ਉਠਾਉਂਦੇ ਤਮਾਮ ਬੋਲ ਦੀ ਤਰਫੋਂ ਇੱਕ ਮੁਤਾਲਬਾ ਪੇਸ਼ ਕਰਨਾ ਜ਼ੀਆ ਦਾ ਪਾਕਿਸਤਾਨ ਰਾਣਾ ਜ਼ੀਆ ਦਾ ਪੰਜਾਬ ਉਸਮਾਨ ਸਰਦਾਰ ਵਕੀਲਰ ਬਾਬ ਇਖਤਿਆਰ ਇਹ ਗਾਲਾ ਕਹਿੰਦੇ ਨਾ ਮਹਿਕੂ ਇਤਲਾਬ ਆਫਤ ਹਕੂਮਤ ਪੰਜਾਬ ਸੇ ਦੇ ਤਮਾਮ ਹੋ ਰਿਹਾ ਔਰ ਉਹਨਾਂ ਨੇ ਅਵਾਰਡ ਦੇਣੇ ਹੋ ਰਹੇ ਅਤੇ ਮੈਂ ਮੁਤਾਲਬਾ ਪੇਸ਼ ਕਰਨਾ ਕਿ ਪ੍ਰਵੀਨ ਵਫਾ ਦੀ ਇਲਮੀ ਅਦਬੀ ਉਸ ਸਾਫ਼ ਦੀ ਮਾਦਰ ਵਾਲੇ ਨਾਲ ਅਵਾਰਡ ਸਰਕਾਰੀ ਤੌਰ 'ਤੇ ਦਿੱਤਾ ਜਾਏ ਮੈਂ ਆਦਿ ਸ਼ਰੀ
ਜਿਹੜਾ ਕਲੋਨੀ ਕਿਹਾ ਜਾਏ ਤੇ ਮੈਂ ਕਰਾਦਾ ਸੀ ਚੱਕਰੀ ਪੇਸ਼ ਕਰਨਾ ਸੀ ਤਾਂ ਦੂਰ ਕਰ ਦਿਓ ਤੁਸੀਂ ਖੜਾ ਕਰ ਦੇਣਾ ਕਹਿੰਦਾ ਕਰਾਦਾ ਤੂੰ ਦੋ ਮੈਂ ਰਿਪੋਰਟ ਪਾਕਿਸਤਾਨ ਸਾਡੇ ਹੱਥ ਬੰਦੂਕ ਨਾ ਦੇ
ਸਾਨੂੰ ਕਰਮ ਜਵਾਬ ਜੀ ਸਾਨੂੰ ਬਹੁਤ ਅੱਛਾ ਲੱਗਿਆ ਔਰ ਮੈਂ ਸਮਝਣਾ ਕਿ ਮੇਰੀ ਕੁਛ ਕਿਸਮਤੀ ਹੈ ਜਾਂ ਇਹਨਾਂ ਦਾ ਬੜਾ ਪਿਆਰ ਮੁਹੱਬਤ ਹੈ ਮੇਰੀ ਭੈਣ ਦਾ ਕਿ ਮੈਂ ਜਦੋਂ ਵੀ ਸਟੇਟ ਸੈਕਟਰੀ ਹੂੰ ਮੈਂ ਜਦੋਂ ਜਦੋਂ ਵੀ ਬੁਲਾਇਆ ਮੈਂ ਪੰਜਾਬੀ ਵਿੱਚ ਕਰੀ ਪੰਜਾਬੀ ਦੇ ਪ੍ਰੋਗਰਾਮ ਹੋਣ ਫਿਰ ਵੱਡੇ ਵੱਡੇ ਹੋਣ ਠੀਕ ਹੈ ਜੀ ਮੈਨੂੰ ਇਜਾਜ਼ਤ ਦਿੱਤੀ ਜਾ ਮੈਂ ਬਹੁਤ ਖੁਸ਼ਿਆਰ ਕਰਦੀ ਹਾਂ ਲੇਕਿਨ ਮੈਂ ਜਦੋਂ ਵੀ ਬੁਲਾਇਆ ਮੈਨੂੰ ਪੰਜਾਬੀ ਵਿੱਚ ਹੀ ਗੱਲ ਕੀਤੀ ਬਹੁਤ ਬਹੁਤ ਸ਼ੁਕਰੀਆ ਅਤੇ ਹੁਣ ਇੱਕ ਹੋਰ ਸਟੇਜ ਦਾ ਸਿਤਾਰਾ ਬਣ ਕੇ ਸਾਡੇ ਮੁਲਕ ਦਾ ਰਕਸ਼ਿਤ ਮਾਮਲਾ ਇਹ ਹੈ ਕਿ ਅੱਜ ਫੰਕਸ਼ਨ ਦੇ ਵੀ ਵਿਆਹ ਬਹੁਤ ਜ਼ਿਆਦਾ ਵੈਸੇ ਤਾਂ ਆਪਣੀ ਫੰਕਸ਼ਨ ਵੀ ਬਹੁਤ ਜ਼ਿਆਦਾ ਹੋ ਗਏ ਅਤੇ ਵਜ਼ੀਰ ਕੈਸਰ ਸਾਹਿਬ ਵੀ ਕਹਿ ਰਹੇ ਕਿ ਅੱਗੇ ਵੀ ਅਪਾਇੰਟਮੈਂਟ ਹੈ ਅਸੀਂ ਬਿਲਕੁਲ ਜੀ ਫਿਕਰ ਵੀ ਕਰਨਾ ਸਟੇਜ ਤੁਸੀਂ ਕਹਿੰਦੇ ਜੀ ਕਾਫੀ ਜੀ ਹੋ ਕੇ ਇਹਨਾਂ ਦੇ ਪਿਆ ਆ ਗਿਆ ਇਹਨਾਂ ਦੇ ਕਾਦਰ ਬੰਦਾ ਸ਼ਾਇਦ ਨਾ ਹੋ ਗਏ ਹਰ ਬੰਦਾ ਆਪਣੇ ਸਾਥ ਚੱਲਣਾ ਹੈ ਹਰ ਬੰਦਾ ਆਪਣੇ ਸਾਥ ਚ ਪੂਰਾ ਇੰਸਟੀਟਿਊਟ ਹੁੰਦਾ ਹੈ ਸੋ ਬੰਦੇ ਦੀ ਗੱਲ ਆਪਣਾ ਲੋਕ ਰੱਖਦੀ ਹੈ ਆਪਣੀ ਮਾਨੇ ਰੱਖਦੀ ਹੈ ਔਰ ਹਰ ਬੰਦੇ ਦੀਆਂ ਬਹੁਤ ਗੱਲਾਂ ਕਈ ਬਹੁਤ ਸਾਰੀਆਂ ਗੱਲਾਂ ਆਈਆਂ ਸ਼ੁਕਰੀਆ ਗੁਜ਼ਾਰਿਸ਼ ਕਰਨਾ ਚਾਹੁੰਦਾ ਤੁਸੀਂ ਕੈਸੇ ਸਰ ਰਜੀਵ ਦੇ ਆਫ ਫਾਈਨਲ ਦੇ ਨਾਲ ਹੀ ਨਾ ਸਾਰਾ ਸਟੋਰ ਸਰ ਤੁਸੀਂ ਸੇਜ ਦੇ ਰਜੀਵ ਦਾ ਹੈ ਉਹਦਾ ਬਹੁਤ ਤਰੀਕੇ ਨਾਲ ਬਹੁਤ ਸ਼ੁਕਰੀਆ ਸੋ ਪੰਜਾਬੀ ਪ੍ਰਾਈਜ਼ ਮੁਲਾਕਾਤ ਹੁੰਦੀ ਹੈ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਸ਼ੁਜਾਤ ਹਾਸ਼ਮੀ ਨੇ ਕਿਹਾ ਕਿ ਬਸ ਹੁਣੇ ਮਿਲਦੇ ਹਾਂ ਉਹ ਇੰਨੀ ਪੁਰਾਣੀ ਮੁਲਾਕਾਤ ਹੁੰਦੀ ਹੈ ਔਰ ਇੰਨੀ ਨਵੀਂ ਉਹਦੇ ਵਿੱਚੋਂ ਇੱਕ ਸ਼ਖਸੀਅਤ ਨਿਕਲਦੀ ਹੈ ਕਿ ਨਵਾਂ ਪੁਰਾਣਾ ਮੈਨੂੰ ਮਿਲ ਜਾਂਦਾ ਰਲ ਮਿਲ ਜਾਂਦਾ ਕੋਈ ਚੀਜ਼ ਦਾ ਔਰ ਮੈਂ ਕਿਤੇ ਕਿਹਾ ਸੀ ਕਿ ਅੱਛੂ ਤੇ ਹਾਸਾ ਵੱਡੇ ਲੋਕ ਇਹਨਾਂ ਦੋਵਾਂ ਚੀਜ਼ਾਂ ਨੂੰ ਮਿਲਾ ਦਿੰਦੇ ਗਮ ਹਮ ਦੇਖਣ ਨੂੰ ਇਕੱਠਾ ਕਰ ਦਿੰਦੇ ਪਤਾ ਨਹੀਂ ਲੱਗਦਾ ਕਿ ਗਮ ਹਮ ਦੇਖਣ ਖੁਸ਼ੀ ਕਿੱਥੇ ਇਸੀ ਤਰ੍ਹਾਂ ਜਲਾਲ ਔਰ ਜਮਾਲ ਵੀ ਮਿਲ ਜਾਂਦੇ ਹੈ ਤੇ ਪਰਵੀਨ ਹੋਣਾ ਦੀ ਇਹ ਅੱਜ ਸ਼ਖਸੀਅਤ ਵਾਲੀ ਜਾਦੂ ਹੈ ਉਹਨਾਂ ਦੀ ਮੁਹੱਬਤ ਹੈ ਕਹਿੰਦੇ ਦੋਸਤ ਇਕੱਠੇ ਹੋ ਰਹੇ ਨੇ ਕਿ ਬੜਾ ਘੱਟ ਹੁੰਦਾ ਖਾਸ ਤੌਰ 'ਤੇ ਪੰਜਾਬੀ ਦੇ ਇਜਲਾਸ ਜਿਹੜੇ ਹੁੰਦੇ ਨੇ ਪੰਜਾਬੀ ਦੇ ਫੰਕਸ਼ਨ ਅਤੇ ਉਹਦੇ ਚੱਲੇ ਲੋਕ ਆਰਟ ਅਤੇ ਇਹਨਾਂ ਦੀ ਸ਼ਖਸੀਅਤ ਔਰ ਇਹਨਾਂ ਦੀ ਸ਼ਾਇਰੀ ਬਿਲਕੁਲ ਦੋਨੋਂ ਇੱਕੋ ਜਿਹੇ ਨੇ ਔਰ ਮੈਨੂੰ ਉਹਨਾਂ ਦੇ ਸ਼ਹਿਰ ਤੋਂ ਦੁਬਾਰੇ ਯਾਦ ਨਹੀਂ ਲੱਗਾ ਜਿਸ ਤਰ੍ਹਾਂ ਮੈਂ ਇਹਨਾਂ ਦੀ ਕਿਤਾਬ ਪੜ੍ਹੀ ਸੀ ਅਤੇ ਉਹਦੇ 'ਚੋਂ ਮੈਨੂੰ ਲੱਗਾ ਕਿ ਔਰਤ ਦੀ ਕਿਤਾਬ ਹੈ ਇਹ ਬੜਾ ਕਮਾਲ ਹੋਇਆ ਸਾਡੀ ਤਮਾਮ ਉਰਦੂ ਸ਼ਾਇਰੀ ਸਾਡੀ ਕਿ ਔਰਤਾਂ ਸ਼ਾਇਰੀ ਕਰਦੇ ਸਨ ਚੜ੍ਹਦੀਆਂ ਸਨ ਅਤੇ ਲੱਗਦਾ ਸੀ ਕਿ ਉਹ ਮਰਦ ਦੇਖਦਾ ਅਤੇ ਇਹਨਾਂ ਦੀ ਸ਼ਾਇਰੀ ਸਾਡੀ ਪੰਜਾਬ ਦੀ ਵੈਸੇ ਵੀ ਸ਼ਾਇਰੀ ਚੰਗੀ ਹੈ ਹਿੰਦੀ ਦੀ ਤਰ੍ਹਾਂ ਮੈਂ ਕਹਿਣਾ ਹੁੰਦਾ ਕਿ ਸਾਡੀ ਉਰਦੂ ਸ਼ਾਇਰੀ ਦੇ ਵਿੱਚ ਮਰਦ ਇੰਤਜ਼ਾਰ ਕਰਦਾ ਹੈ ਲੇਕਿਨ ਹਿੰਦੀ ਸ਼ਾਇਰੀ ਔਰ ਪੰਜਾਬੀ ਸ਼ਾਇਰੀ ਦੇ ਵਿੱਚ ਔਰਤ ਮਰਦ ਦਾ ਇੰਤਜ਼ਾਰ ਕਰਦੀ ਹੈ ਔਰਤ ਜਿਹੜੀ ਉਹ ਹਿਜਰ ਦੀ ਮਾਰੀ ਹੋ ਗਿਆ ਹੀਰ ਹੋ ਗਏ ਸਾਹਿਬਾ ਹੋ ਗਏ ਅਤੇ ਇਹਦੇ ਨਾਲ ਅਸੀਂ ਔਰਤ ਦਾ ਮੁਕਾਮ ਵੀ ਦੇਖ ਸਕਦੇ ਹਾਂ ਪੰਜਾਬੀ ਰਹਿਣ ਦੇ ਵਿੱਚ ਉਹਦੇ ਕਲਚਰ ਦੇ ਵਿੱਚ ਅਤੇ ਔਰਤ ਨੂੰ ਸ਼ਾਇਦ ਕਿਸੇ ਨੂੰ ਮੁਕਾਮ ਨਹੀਂ ਦਿੱਤਾ ਅਜੇ ਤੱਕ ਔਰ ਇਹਨਾਂ ਦੀ ਸ਼ਾਇਰੀ ਦੇ ਵਿੱਚ ਇੰਨਾ ਸਭ ਲੈ ਕੇ ਆਪਣੀ ਔਰਤ ਦੇ ਜਿਹੜਾ ਤਸੱਵਰ ਹੈ ਉਹਦੇ ਬਾਰੇ ਵਿੱਚ ਉਹ ਯਾਦ ਕਰਕੇ ਸ਼ਬਦ ਨੂੰ ਸੁਣਾ ਕੇ ਅਤੇ ਮੈਂ ਕਹਿਣਾ ਹੁੰਦਾ ਕਿ ਸਾਡੇ ਔਰਤ ਦੇ ਬਾਰੇ 'ਚ ਇੱਥੇ ਤੱਕ ਕਿਹਾ ਜਾਂਦਾ ਕਿ ਔਰਤ ਅੱਧੀ ਕਲੰਦਰ ਹੈ ਕਲੰਦਰ ਵੀ ਉਹਨਾਂ ਨੂੰ ਪੂਰਾ ਨਹੀਂ ਕਿਹਾ ਗਿਆ ਔਰ ਮੈਂ ਕਿਹਾ ਸੀ ਕਿ ਮਹਾਤਮਾ ਵੀ ਕਿਸੇ ਮਰਦ ਨੇ ਘੜਿਆ ਹੋਇਆ ਅਤੇ ਜੇ ਪ੍ਰਵੀਨ ਦੀਆਂ ਅੱਛੀਆਂ ਔਰਤਾਂ ਜਿਹੜੀਆਂ ਹੁੰਦੀਆਂ ਨੇ ਉਹ ਦੇਖ ਕੇ ਉਹਨਾਂ ਨੂੰ ਮਿਲ ਕੇ ਪਤਾ ਲੱਗਦਾ ਹੈ ਕਿ ਉਹ ਪੂਰੀ ਕਲੰਦਰ ਹੈ ਅਤੇ ਅੱਜ ਬੜਾ ਅੱਛਾ ਲੱਗਾ ਉੱਥੇ ਆ ਕੇ
ਡਾਕਟਰ ਸੁਭਰਾ ਸਦਾਪੁਰਾ ਨੇ ਗੱਲ ਕੀਤੀ ਸ਼ਹਾਦਤ ਦੀ, ਅਤੇ ਇੱਕ ਦਿਨ ਕੋਈ ਬਜਰਤ ਸੀ ਅਤੇ ਉਹਦੇ ਵਿੱਚ ਮੈਂ ਬੈਠਾ ਸੀ ਅਤੇ ਸ਼ਾਹ ਅਹਿਮਦ ਹੁਣਾਂ ਨੇ ਕਿਹਾ ਕਿ ਸਾਡੇ ਬੜੇ ਅੱਛੇ ਸ਼ਾਇਰ ਨੇ ਨਜ਼ੀਰ ਕੈਸਰ, ਅਤੇ ਅੱਜ ਅਸੀਂ ਲੋਕ ਪੁੱਛਦੇ ਹਾਂ ਕਿ ਸ਼ਾਇਰੀ ਕੀ ਹੁੰਦੀ ਹੈ, ਤਾਂ ਮੈਨੂੰ ਤਾਂ ਕੋਈ ਗੱਲ ਨਹੀਂ ਸੁਣੀ। ਮੈਂ ਕਿਹਾ ਕਿ ਇੱਕ ਬੁੱਢੇ ਬੰਦੇ ਦੇ ਅੱਗੇ ਤੁਸੀਂ ਫੁੱਲਾਂ ਦਾ ਢੇਰ ਲਾ ਦਿਓ, ਮੋਮਬੱਤੀਆਂ ਜਲਾ ਕੇ ਰੱਖ ਦਿਓ, ਅਤੇ ਉਸ ਬੰਦੇ ਦਾ ਕੋਈ ਅਸਰ ਨਹੀਂ ਹੋਏਗਾ। ਇੱਕ ਬੱਚੇ ਦੇ ਅੱਗੇ ਤੁਸੀਂ ਫੁੱਲਾਂ ਦਾ ਢੇਰ ਲਾਓ, ਮੋਮਬੱਤੀ ਜਲਾ ਕੇ ਰੱਖੋ, ਅਤੇ ਉਹ ਫੁੱਲਾਂ ਨੂੰ ਵੀ ਫੜ ਲਏਗਾ ਅਤੇ ਮੋਮਬੱਤੀ ਦੇ ਛੂਹੇ ਨੂੰ ਵੀ ਛੂ ਲਏਗਾ। ਅਤੇ ਸ਼ਾਇਰ ਇਸ ਤਰ੍ਹਾਂ ਹੁੰਦਾ ਬੱਚੇ ਦੀ ਤਰ੍ਹਾਂ, ਕਿ ਉਹ ਤਮਾਮ ਚੀਜ਼ਾਂ ਵੱਲ ਇਸ ਤਰ੍ਹਾਂ ਵੱਧਦਾ ਹੈ, ਇਸ ਤਰ੍ਹਾਂ ਉਹਨਾਂ ਨੂੰ ਮਹਿਸੂਸ ਕਰਦਾ ਹੈ ਕਿ ਫੁੱਲ ਔਰ ਛੋਟੇ ਛੋਟੇ ਫਰਕ ਨਹੀਂ ਲੱਗਦਾ। ਅਤੇ ਵੱਡੀ ਸ਼ਾਇਰੀ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਪੈਦਾ ਹੁੰਦੀ ਹੈ, ਵੱਡੀਆਂ ਗੱਲਾਂ ਤੋਂ ਪੈਦਾ ਨਹੀਂ ਹੁੰਦੀਆਂ। ਜਿਸ ਤਰ੍ਹਾਂ ਇੱਕ ਮੁਹਾਵਰਾ ਹੈ, ਚੀਨੀ ਮੁਹਾਵਰਾ ਹੈ ਕਿ ਜਦੋਂ ਇਲਮ ਆਉਂਦਾ ਹੈ ਤਾਂ ਬੰਦਾ ਆਸਾਨ ਹੋ ਜਾਂਦਾ ਹੈ, ਅਤੇ ਪੰਜਾਬੀ ਸ਼ਾਇਰੀ ਜਿਹੜੀ ਹੈ ਇਹ ਬੜੀ ਆਸਾਨ ਸ਼ਾਇਰੀ ਹੈ। ਬੁੱਲੇ ਸ਼ਾਹ ਤੋਂ ਲੈ ਕੇ ਵਾਰਿਸ ਸ਼ਾਹ ਤੱਕ, ਸ਼ਾਹ ਹੁਸੈਨ ਤੱਕ, ਔਰ ਇਹ ਐਡੀ ਵੱਡੀ ਸ਼ਾਇਰੀ ਹੈ। ਮੈਂ ਕਹਿੰਦਾ ਹੁੰਦਾ ਕਿ ਅਸੀਂ ਗੋਟੇ ਦਾ ਜ਼ਿਕਰ ਕਰਦੇ ਹਾਂ, ਵਰਜਨ ਦਾ, ਸ਼ਖਸੀਅਤ ਦਾ, ਔਰ ਡਾਂਟੇ ਦਾ, ਐਡੇ ਵੱਡੇ ਵੱਡੇ ਲੋਕ ਅਸੀਂ ਕਹਿੰਦੇ ਹਾਂ, ਉਹਨਾਂ ਦਾ ਜ਼ਿਕਰ ਕਰਦੇ ਹਾਂ। ਲੇਕਿਨ ਮੈਂ ਸਮਝਦਾ ਕਿ ਪੰਜਾਬੀ ਕਲਚਰ, ਪੰਜਾਬੀ ਦਾਨਿਸ਼ ਜਿਹੜੇ ਬੁੱਲੇ ਸ਼ਾਹ ਨੇ, ਜਿਹੜੇ ਸ਼ਾਹ ਹੁਸੈਨ ਨੇ, ਇਹ ਗੋਇਟੇ ਤੋਂ, ਇਹ ਵਿਰਜਨ ਤੋਂ ਛੋਟੇ ਲੋਕ ਨਹੀਂ ਬਲਕਿ ਵੱਡੇ ਲੋਕ ਨੇ, ਅਤੇ ਅਸੀਂ ਇਹਨਾਂ ਤੋਂ, ਇਹਨਾਂ 'ਤੇ ਫਖਰ ਕਰਨਾ ਚਾਹੀਦਾ ਔਰ ਇਹਨਾਂ ਦੀ ਰਵਾਇਤ ਨੂੰ ਅੱਗੇ ਵਧਾਉਣਾ ਚਾਹੀਦਾ। ਔਰ ਅੱਜ ਮੈਂ ਸਮਝਦਾ ਕਿ ਪ੍ਰਵੀਨ ਦੀ ਸ਼ਕਲ, ਹੋਰ ਬਹੁਤ ਸਾਰੇ ਲੋਕ ਇੱਥੇ ਬੈਠੇ ਨੇ, ਉਹਨਾਂ ਦੀ ਸ਼ਕਲ ਦੇ ਵਿੱਚ ਅਸੀਂ ਉਸ ਰਵਾਇਤ ਨੂੰ ਅੱਗੇ ਵਧਾਇਆ ਔਰ ਅੱਗੇ ਵੱਧ ਰਿਹਾ। ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਅੱਜ ਦੀ ਸ਼ਾਮ ਦਾ, ਅਤੇ ਮੇਜ਼ਬਾਨਾਂ ਦਾ ਕਿ ਉਹਨਾਂ ਨੇ ਮੈਨੂੰ ਮੁਹੱਬਤ ਦਿੱਤੀ, ਇੱਜ਼ਤ ਦਿੱਤੀ, ਔਰ ਪ੍ਰਵੀਨ ਵਾਸਤੇ ਬਹੁਤ ਸਾਰੀਆਂ ਦੁਆਵਾਂ ਉਹਨਾਂ ਨੇ, ਸੁਪਨੇ ਦੇਖਣੇ ਨੇ ਵਫਾ ਦੇ, ਅਤੇ ਇਹ ਸੁਪਨੇ ਅੱਗੇ ਵਧਣੇ ਚਾਹੀਦੇ ਨੇ ਔਰ ਇਹਨਾਂ ਦੀਆਂ ਤਵੀਆਂ ਸਾਡੇ ਤੱਕ ਪਹੁੰਚਣੀਆਂ ਚਾਹੀਦੀਆਂ। ਅਤੇ ਮੈਂ ਇੱਕ ਗੱਲ ਕਹਿਣਾ ਉਹਨਾਂ ਮੁਹੱਬਤ ਦੇ ਬਾਰੇ ਕਿ ਦੁੱਖ ਇਸ ਗੱਲ ਦਾ ਨਹੀਂ ਕਿ ਅਸੀਂ ਮਰ ਜਾਂਦੇ ਹਾਂ, ਦੁੱਖ ਇਸ ਗੱਲ ਦਾ ਹੈ ਕਿ ਅਸੀਂ ਮੁਹੱਬਤ ਕੀਤੇ ਬਗੈਰ ਮਰ ਜਾਂਦੇ ਹਾਂ। ਤਸਵੀਰਾਂ ਦੀ ਸ਼ਕਲ ਚੋਣ ਔਰ ਜਿਸ ਮਹਿਫਲ ਚੰਦਰ ਨੇ ਵੱਖਰਾ ਰੰਗ ਹੁੰਦਾ ਹੈ, ਇਹ ਕਿਸੇ ਪਾਸੇ ਗੁਲਦਸਤਾ ਲੈ ਕੇ ਆਉਂਦੇ ਨੇ, ਕਿਸੇ ਪਾਸੇ ਤਾਜ ਲੈ ਕੇ ਆਉਂਦੇ ਨੇ, ਕਿਸੇ ਪਾਸੇ ਹਾਰ ਲੈ ਕੇ ਆਉਂਦੇ ਨੇ। ਅੱਜ ਉਹ ਜਨਾਬ ਹਾਰ ਲੈ ਕੇ ਆਏ ਨੇ, ਜਨਾਬ ਕਾਸਿਮ ਬੁਖਾਰੀ ਸਾਹਿਬ ਬਹੁਤ ਸਾਰੀਆਂ ਤਾਰੀਖਾਂ ਸਾਹਿਬ ਵਾਸਤੇ ਹਾਰਾ ਲੈ ਕੇ ਆਏ ਨੇ। ਸਭ ਤੋਂ ਪਹਿਲੇ ਮੈਂ ਮੁਬਾਰਕਬਾਦ ਦਿਆਂਗਾ ਇੰਤਜ਼ਾਮੀਆ ਨੂੰ, ਬੜੇ ਸ਼ੌਕ ਦੇ ਨਾਲ ਅਸਲ ਜੋਕਰ ਨੂੰ ਔਰ ਵਪਾਰ ਸਾਹਿਬਾਂ ਨੂੰ ਮੈਂ ਦਿਲੀ ਮੁਬਾਰਕਬਾਦ ਪੇਸ਼ ਕਰਨਾ। ਅਤੇ ਆਉਂਦੇ ਆਉਂਦੇ ਪਦਵੀ ਟੋਕ ਕੇ ਜਨਾਬ ਦੀ ਨਜ਼ਰ ਨੇ ਸੋਹਣੇ ਰਾਤੀ ਸੋਹਣੇ ਰਾਤੀ ਗਰਦਾਸ ਦੇ ਸੁਪਨੇ ਸੋਹਣੇ ਰਾਤੀ ਗਰਦਾਸ ਦੇ ਸੁਪਨੇ ਬੰਦਾ ਵੇਖੇ ਦੁਆ ਦੇ ਸੁਪਨੇ ਸਾਨੂੰ ਇਕੱਠਿਆਂ ਰਹਿਣ ਨਹੀਂ ਦਿੰਦੇ ਸਾਨੂੰ ਇਕੱਠਿਆਂ ਰਹਿਣ ਨਹੀਂ ਦਿੰਦੇ ਸਾਨੂੰ ਸਾਡੀ ਅਨਾ ਦੇ ਸੁਪਨੇ ਵਫਾ ਤੋਂ ਤੁਹਾਨੂੰ ਵਫਾ ਮਿਲੇਗੀ ਤੁਹਾਨੂੰ ਵਫਾ ਤੋਂ ਤੁਹਾਨੂੰ ਵਫਾ ਮਿਲੇਗੀ ਪੜ੍ਹ ਕੇ ਵੇਖੋ ਵਫਾ ਦੇ ਸੁਪਨੇ
ਵਾਹ ਜੀ ਵਾਹ ਵਫਾ ਤੋਂ ਤੁਹਾਨੂੰ ਵਫਾ ਮਿਲੇਗੀ ਪਰ ਕੇ ਵੇਖੋ ਵਫਾ ਕਿਹੜੀ ਹੈ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਅੱਛਾ ਤਬਸਮ ਦਾਸ ਜੀ ਨੇ ਐਡਵਾਈਜ਼ਰ ਟੂ ਸਪੀਕਰ ਜਾਨ ਅਸੈਂਬਲੀ ਅਤੇ ਜੀ ਬਹੁਤ ਸਾਰੀਆਂ ਤਾਰੀਆਂ ਤੁਸੀਂ ਗੁਜ਼ਾਰਿਸ਼ ਕਰਾਂ ਕਿ ਕੇ ਆਣ ਔਰ ਫਿਰ ਵੀ ਵਫਾ ਜੀ ਵਾਸਤੇ ਉਹਨਾਂ ਦੀ ਸ਼ਾਇਰੀ ਵਾਸਤੇ ਗੱਲਬਾਤ ਕਰੋ ਤਾਂ ਬਹੁਤ ਸਾਰੀਆਂ ਤਾਰੀਆਂ ਤਬਸਮ ਦਾਸ ਜੀ ਇਹ ਹਮਾਰਾ ਗੁਜ਼ਾਰਿਸ਼ ਵੀ ਪੇਸ਼ ਕਰਨ ਕੇ ਪਹਿਲੇ ਕਿ ਫਿਰ ਗੱਲਬਾਤ ਪਹਿਲੀ ਬੁੱਕ ਮੇਜ਼ਬਾਨ ਲੈ ਸੀ ਔਰ ਉਸਕੇ ਬਾਅਦ ਤਾਰੀ ਕੋ ਬਹੁਤ ਤਰੱਕੀ ਹੋਈ ਹੈ ਤਾਰੀ ਕੋ ਔਰ ਜ਼ਿਆਦਾ ਤਰੱਕੀ ਨੇ ਔਰ ਐਸੀ ਕਾਮਯਾਬ ਹੋ ਜੋ ਪਾਇਆ ਹੋਏ ਉਹ ਵੀ ਵਾਪਸ ਆ ਦੇਰ ਮਾਲਾ ਅਗਰ ਜ਼ਰਤ ਵਾਲਾ ਹੋਵੇ ਤਾਂ ਵਧਾ ਕੇ ਜਾਂਦੇ ਬਰਨੀਤ ਸਾਹਿਬ ਦਾ ਮੈਂ ਹਰ ਪ੍ਰੋਗਰਾਮ ਦੇ ਵਿੱਚ ਦੇਖਦਾ ਅੱਜ ਜਿਹੜੇ ਦੋਸਤ ਆਏ ਨੇ ਉਹ ਮੈਨੂੰ ਲੱਗਦਾ ਜਲੰਧਰ ਵਾਪਸ ਕਰਨਾ ਕਿਉਂਕਿ ਅਮੂਮਨ ਸਾਡੇ ਅੰਦਰ ਸੋਚਦੇ ਨੇ ਕਿ ਸਾਨੂੰ ਸਾਰਿਆਂ ਦੀ ਮੁਹੱਬਤ ਮਿਲੇ ਔਰ ਅਸੀਂ ਕਿਸੇ ਨਾਲ ਨਾ ਕਰੀਏ ਇਹ ਕਦੀ ਨਹੀਂ ਹੁੰਦਾ ਉਹ ਹੀ ਮਿਲਦਾ ਹੈ ਜੋ ਤੁਸੀਂ ਆਪਣਾ ਹਿੱਸਾ ਸ਼ੇਅਰ ਕਰਦੇ ਜਾਂਦੇ ਤੇ ਮੈਂ ਅੱਜ ਦੇ ਅਹਿਸਾਸ ਮੌਕੇ ਤੇ ਮੈਂ ਇਸ ਕਿਤਾਬ ਦੇ ਹਵਾਲੇ ਨਾਲ ਬਹੁਤ ਮੁਬਾਰਕਾਂ ਪੇਸ਼ ਕਰਦਾ ਵਾਂ ਔਰ ਦੂਸਰਾ ਛੋਟਾ ਜਿਹਾ ਮੈਂ ਪ੍ਰੋਗਰਾਮ ਦੇ ਹਵਾਲੇ ਨਾਲ ਦੱਸਦਾ ਹੀ ਹਾਂ ਇੱਕ ਮਿਨਟ 'ਚ ਕਿ ਹਰ ਸਾਲ ਕ੍ਰਿਸਮਿਸ ਦੇ ਮੌਕੇ 'ਤੇ ਅਸੀਂ ਤਮਾਮ ਮਜ਼ਹਬ ਦੇ ਬੱਚਿਆਂ ਨੂੰ ਇਕੱਠਾ ਕਰਦੇ ਹਾਂ ਅਤੇ ਉਹਨਾਂ ਲਈ ਅਸੀਂ ਕੁਛ ਕ੍ਰਿਸਮਿਸ ਗਿਫਟ ਦੇਣੇ ਉਹਨਾਂ ਨੂੰ ਤਾਂ ਕਿ ਇਹ ਜਿਹੜੀ ਮੁਹੱਬਤ ਦੀ ਗੱਲ ਹੈ ਸਿਰਫ ਇੱਕ ਮਜ਼ਹਬ ਦੇ ਬੱਚਿਆਂ ਤੱਕ ਨਾ ਰਹੀ ਮੈਂ ਜਦੋਂ ਮਜ਼ਹਬ ਪੀਜ਼ਾ ਦੇ ਕਾਨਵੈਂਟ ਗਿਆ ਮੈਂ ਉਹਨਾਂ ਨੂੰ ਪੁੱਛਿਆ ਇੱਥੇ ਦੇ ਬੱਚੇ ਨੇ ਸਾਰੇ ਕ੍ਰਿਸਚਨ ਨੇ ਉਹਨੇ ਕਿਹਾ ਬੱਚੇ ਬੱਚੇ ਹੁੰਦੇ ਨੇ ਜਦੋਂ ਸਾਡੇ ਕੋਲ ਕੋਈ ਲੈ ਕੇ ਆਉਂਦਾ ਹੈ ਅਸੀਂ ਉਹਨੂੰ ਇਹ ਨਹੀਂ ਪੁੱਛਦੇ ਕਿ ਇਹਦਾ ਮਜ਼ਹਬ ਕੀ ਹੈ ਅਸੀਂ ਇਹ ਦੇਖਦੇ ਹਾਂ ਕਿ ਇਹਨੂੰ ਸਾਡੀ ਜ਼ਰੂਰਤ ਕਿਵੇਂ ਅਤੇ ਸਾਡੇ ਬਹੁਤ ਖੁਸ਼ੀ ਹੋਏ ਤਾਂ ਅਸੀਂ ਉਹ ਮਜ਼ਹਬ ਪੀਜ਼ਾ ਦੇ ਕਾਨਵੈਂਟ ਵੀ ਜਾ ਕੇ ਦੇਣੇ ਹਾਂ ਪ੍ਰੋਗਰਾਮ ਕਰਦੇ ਨੇ ਉਹਦੇ ਵਿੱਚ ਕ੍ਰਿਸਮਿਸ ਦੇ ਹਵਾਲੇ ਮਜ਼ਮੂਨ ਵੀ ਪੜ੍ਹਿਆ ਜਾਏਗਾ ਕੇਕ ਵੀ ਕੱਟਿਆ ਜਾਏਗਾ ਔਰ ਬਹੁਤ ਸਾਰੇ ਦੋਸਤ ਨੇ ਉੱਥੇ ਗੱਲਬਾਤ ਵੀ ਕਰਨਗੇ ਮੈਂ ਚਾਹੁੰਦਾ ਕਿ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਲਾਜ਼ਮੀ ਸ਼ਾਮਿਲ ਹੋ ਬਹੁਤ ਅੱਛਾ ਇਹਨਾਂ ਨੇ ਪ੍ਰੋਗਰਾਮ ਡਿਜ਼ਾਇਨ ਕੀਤਾ ਔਰ ਦੂਸਰਾ ਅਗਰ ਦੋਸਤ ਆਪਣੀ ਕੰਟਰੀਬਿਊਸ਼ਨ ਦੇਣਾ ਚਾਹੁੰਦਾ ਹੈ ਉਹ ਬੱਚਿਆਂ ਦੇ ਗਿਫਟ ਲਈ ਅਤੇ 15 ਦਸੰਬਰ ਨੂੰ ਪੰਜਾਬੀ ਸੰਗਤ ਪਾਕਿਸਤਾਨ ਦੇ ਜਲਸੇ ਦੇ ਵਿੱਚ ਮੈਂ ਸ਼ਾਮਿਲ ਹੋਵਾਂਗਾ ਤੁਸੀਂ ਦੋਸਤ ਮੈਨੂੰ ਆਪਣੀ ਕੰਟਰੀਬਿਊਸ਼ਨ ਪਾ ਸਕਦੇ ਨੇ ਉਹ ਤੁਹਾਡੀ ਉਸ ਗਿਫਟ ਪੈਕ ਦੇ ਵਿੱਚ ਲਈ ਜਾਏਗੀ ਤੁਹਾਡਾ ਸਭ ਤੋਂ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਤੁਸੀਂ ਕਿਤੇ ਧਰਮਾਂ ਭਾਗਾਂ ਵਾਲੇ ਉੱਥੇ ਹੈਦਰਾਬਾਦ ਤੋਂ ਅਲਾਵਾ ਮਸੂਦ ਮਾਨ ਸਾਹਿਬ ਤੁਸੀਂ ਲਿਆਏ ਸਾਹਿਬਾ ਵਫਾ ਦੇ ਸੁਪਨੇ ਮਰਾਦ ਸਪਨੇ ਉਸ ਮੁਬਾਰਕਬਾਦ ਪੇਸ਼ ਕਰਤਾ ਹੂੰ ਔਰ ਸਿੰਧ ਕੀ ਇੱਕ ਸ਼ਾਇਰਾ ਜਿਸੇ ਪਾਕਿਸਤਾਨ ਮੇਂ ਬਹੁਤ ਪਜ਼ੀਰਾਈ ਮਿਲੀ ਪਰਵੀਨ ਸ਼ਾਹੀ ਉਨਕੀ ਨਜ਼ਮ ਪੜ੍ਹ ਕਰ ਜਿਸਕਾ ਨਾਮ ਹੈ ਸਾਥ ਔਰ ਮੈਂ ਆਪਕੋ ਅਜਲਕ ਪੇਸ਼ ਕਰੂੰਗਾ ਸਿੰਧ ਕੀ ਤਰਫ ਸੇ ਬੇਅਹਲਦਾਸ ਕੇ ਪੇੜ ਕੇ ਵਿੱਚ
अनंतास के पेड़ के नीचे बैठ के कितनी देर तक हमने बातें की, कुछ अनंतास के पेड़ के नीचे कितनी देर तक बैठ के हमने बातें की, कुछ याद नहीं। बस इतना अंदाजा है कि चांद हमारी पुश से होकर आंखों तक आ पहुंचा। मैं गुजारिश करूंगा कॉन्ड्रेड फानी सत्तू के पंजाब के एक मारूफ अदीब ने तीन किताबें उनके सामने आ चुकी हैं और मरकजी लेबर सेक्रेटरी ने मजदूर किसान पार्टी के वो मैन को अशर पहनाते हुए देखू मानसून करना है। जी राम साहब बहुत मेहरबानी तशरीफ लिया है आने वाले सैकड़ महफिल सैकड़ है। अच्छा अच्छा मैं उससे सज्जन मित्र तैयारी को फिर से कार्य तबारी होता और जो अपनी अपना फर्स्ट समझ है कि सही से आगे उन्हें उर्दू में ही गल कर आने सारी तैयारी कर कपड़े के साथ कपड़े के तेरे पास है अभी लड़की का
ਹਾਸ਼ਮੀ ਨੇ ਜਿਸ ਵੇਲੇ ਆਪਣੀ ਸ਼ਾਇਰੀ ਦੇ ਵਿੱਚ ਗੱਲ ਕੀਤੀ, ਮੈਂ ਅਤੀ ਤੇ ਮੇਰੇ ਦਿਲ ਹਰ ਕਾਰ ਵਿਹਾਰ ਅਧੂਰਾ, ਮੈਂ ਅਤੀ ਮੈਂ ਅੱਧ ਬਚਤੀ ਜੋ ਜਮਾਂ ਸੋ ਪੂਰਾ। ਮੈਂ ਕਹਿੰਦੀ ਹਾਂ ਕਿ ਸ਼ਾਇਰੀ ਪ੍ਰਵੀਨ ਬਾਬਾ ਦੀ ਸ਼ਾਇਰੀ ਦੀ ਸਾਰੀ ਜਿਹੜੀ ਪੰਜ ਲਾਈਨਾਂ ਉਹ ਇਹਨਾਂ ਦੋ ਲਾਈਨਾਂ ਦੇ ਵਿੱਚ, ਔਰ ਮੈਂ ਮੁਬਾਰਕਾਂ ਪੇਸ਼ ਕਰਦੀ ਹਾਂ ਪੰਜਾਬ ਦੀਆਂ ਉਹਨਾਂ ਬੀਬੀਆਂ ਜਿਨ੍ਹਾਂ ਨੇ ਅਜੇ ਤੱਕ ਇਹ ਸਮਝਿਆ ਕਿ ਅਸੀਂ ਉਰਦੂ 'ਚ ਵੇਖ ਕੇ ਆਪਣੀ ਮਾਂ ਬੋਲੀ ਨੂੰ ਪਿੱਛੇ ਛੱਡ ਦਿਆਂਗੇ। ਮੇਰਾ ਖਿਆਲ ਹੈ ਮਾਂ ਬੋਲੀ ਪਹਿਲੇ ਅਤੇ ਫਿਰ ਕੁਛ ਹੋ ਗਏ। ਅਤੇ ਪ੍ਰਵੀਨ ਬਾਬਾ ਹਾਸ਼ਮੀ ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਉਰਦੂ ਵੱਲੋਂ ਪੰਜਾਬੀ ਵੱਲ ਆਏ। ਮੈਂ ਬਹੁਤ ਬਹੁਤ ਮੁਬਾਰਕ ਦੇਣਾ ਖਾਸ ਤੌਰ 'ਤੇ ਉਹਨਾਂ ਔਰਤਾਂ ਨੂੰ ਜਿਹੜੀਆਂ ਆਪਣੀ ਮਾਂ ਬੋਲੀ ਦੇ ਵਿੱਚ ਸਿੱਖਦੀਆਂ। ਬਹੁਤ ਸ਼ੁਕਰੀਆ। ਸਾਰਾ ਜੀ ਇੰਨਾ ਨੇ ਉਹਨਾਂ ਨੂੰ ਅਸੀਂ ਜੀਆਂ ਜਿੰਨੇ ਔਰ ਸਟੇਜ 'ਤੇ ਸਾਡੇ ਦਰਮਿਆਨ ਇੱਕ ਬਹੁਤ ਅਸੀਂ ਖੂਬਸੂਰਤ ਐਸੀ ਮਹਿਫਿਲ ਜਿੱਥੇ ਜਾ ਰਹੇ ਉੱਥੇ ਉਹ ਮਹਿਫਿਲ ਖੇਡ ਜਾਂਦੀ ਹੈ, ਮਹਿਕ ਜਾਂਦੀ ਹੈ, ਖੁਸ਼ਬੂ ਆਉਂਦੀ ਹੈ ਉਹਨਾਂ ਦੀ ਔਰ ਦੇਰ ਤੱਕ ਰਹਿੰਦੀ ਹੈ। ਉਹਨਾਂ ਜਿਹੜੇ ਸੈਂਪਲ 'ਚ ਜਾਣ ਵਾਲੇ ਉਸ ਰੁਮਾਲ ਦੀ ਤਰ੍ਹਾਂ ਹੁੰਦੇ ਹਨ ਜਿਹਦੇ ਪੱਲੇ ਕੋਈ ਵਜੇ ਹੁੰਦੇ ਨੇ। ਸਾਨੂੰ ਗੁਜ਼ਾਰਿਸ਼ ਹੈ ਸਾਹਮਣੇ ਤਸ਼ੀਲ ਅੱਜ ਸਟੇਜ 'ਤੇ ਬੈਠੇ। ਮੁਹੱਬਤ ਕਰਨ ਦਾ ਅੰਦਾਜ਼ ਵੀ ਦਬੰਗ ਹੈ। ਜਨਾਬ ਅਸਲ ਸ਼ੌਕ ਨੂੰ ਗੁਜ਼ਾਰਿਸ਼ ਹੈ ਤੁਸੀਂ ਅਸਲ ਸ਼ੌਕ ਦਾ ਬਹੁਤ ਪ੍ਰਵੀਨ ਵਫਾ ਦੇ ਨਾਲ ਦੋ ਤਿੰਨ ਸਾਲ ਦੀ ਮੁਲਾਕਾਤ ਇੱਥੇ ਸੰਗਤ ਦੇ ਵਿੱਚ ਹੋਈ। ਮਾਸ਼ਾਅੱਲਾ ਬੜੀ ਸ਼ਹਿਰਾਂ 'ਚ ਅੱਛੀ ਹੈਲੀ ਨੇ ਜਿਹੜੀ ਹੈ ਬਹੁਤ ਅੱਛੇ ਇਨਸਾਨ ਨੇ ਔਰ ਇਤਿਹਾਰ ਬੁਖਾਰੀ ਜੀ ਨੇ ਇੱਕ ਪ੍ਰੋਗਰਾਮ 'ਚ ਕਿਹਾ ਸੀ ਕਿ ਇਹ ਸੁਮਨ ਆਪਣਾ ਪ੍ਰਵੀਨ ਵਫਾ ਸੁਮਨ ਵੀ ਬਣਾਈ ਨਹੀਂ, ਇਹ ਕਿਸੇ ਨੂੰ ਨਾਰਾਜ਼ ਨਹੀਂ ਕਰਦੀ, ਹਰ ਇੱਕ ਦੇ ਨਾਲ ਹੱਸ ਕੇ ਬੋਲਦੀ ਹੈ, ਮੁਹੱਬਤ ਨਾਲ ਪਿਆਰ ਨਾਲ ਬੋਲਦੀ ਹੈ। ਇਹਦੇ ਕੋਲ ਚੰਗੀ ਹੋਰ ਕਿਹੜੀ ਗੱਲ ਹੋ ਸਕਦੀ ਹੈ? ਮੈਂ ਪਾਸੇ ਨਹੀਂ ਕਰਾਂਗਾ। ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਹੁਣ ਮੇਰੇ ਖਿਆਲ ਕਿ ਗੱਲਾਂ ਵੀ ਹੋ ਗਈਆਂ, ਅਗਰ ਸ਼ੇਰ ਉਹ ਸੁਮਨ ਕਰਮਨ ਨਾਲ ਹੋ ਗਏ ਤਾਂ ਹੋਰ ਕਮਾਲ ਹੋ ਜਾਂਦਾ ਹੈ। ਅੰਜਮ ਕਸ਼ੀ ਜੀ ਨੂੰ ਦਾਵਤ ਹੈ, ਤੁਹਾਡੀ ਬਹੁਤ ਸਾਰੀਆਂ ਤਾਰੀਫਾਂ ਹਨ। ਅੰਜਮ ਕਸ਼ੀ ਬਹੁਤ ਵਾਰ ਔਰ ਦੂਸਰੀ ਗੱਲ ਇਹ ਕਿ ਮੈਂ ਤਹਿ ਦਿਲ ਤੋਂ ਦੁਆ ਮੰਗਣਾ ਪਹਿਲਾਂ ਤਾਂ ਇਹਨਾਂ ਦੇ ਛੋਟੇ ਵੱਡੇ ਸਾਰੇ ਸੁਣਨ। ਇਸ ਤੋਂ ਪਹਿਲੇ ਕਿ ਉਹਨਾਂ ਦਾ ਸਲਾਮ ਕਰਾਂ, ਵਾਨ ਦੋ ਰਸੂਲਾਂ ਵਾਸਤੇ ਹਾਜ਼ਰ ਨੇ। ਵਫਾਰੀ ਵਫਾ ਵਫਾਰੀ ਵਫਾ ਜਿਵੇਂ ਅਰਫਾਨੀ ਖੜਾਰੀ, ਵਫਾਰੀ ਵਫਾ ਨੇ ਅਰਫਾਨੀ ਖੜਾਈ, ਮਾਂ ਬੋਲਦੀ ਤੂੰ ਏ ਰਾਜ ਕੁਮਾਰੀ। ਪ੍ਰੀਤ ਨੂੰ ਨਿਭਾਣਾ ਪੈਂਦਾ, ਪ੍ਰੀਤ ਨੂੰ ਨਿਭਾਣਾ ਪੈਂਦਾ, ਰੋਗ ਦਿਲ ਦਾ ਲੁਕਾਣਾ ਪੈਂਦਾ ਏ। ਆਪੀ ਮੰਜ਼ਲ ਪਰਾਈ ਦੇ, ਆਪੀ ਮੰਜ਼ਲ ਆਪ ਰਸਤਾ ਬਣਾ ਪੈਂਦਾ ਏ। ਮਿੱਟੀ ਗੁਣ ਕੇ ਤੇ ਨਹੀਂ ਹੁੰਦਾ, ਮਿੱਟੀ ਗੁਣ ਕੇ ਤੇ ਕੁਝ ਨਹੀਂ ਹੁੰਦਾ, ਜਗ ਨੂੰ ਵੀ ਕਮਾਣਾ ਪੈਂਦਾ ਏ। ਐਵੇਂ ਜੋ ਕੀ ਨਹੀਂ ਆ ਜਾ
जिंदगी होर ना दे, जिंदगी होर ना दे, लावन लई जिंदगी नू गवाना पैदा के, सिर्फ दुनिया वफाई, सिर्फ दुनिया वफाई, नहीं छड़दी यार तू ही ते बनाना पैदा के, बनाना पैदा के, ये बनाना पैदा के। Unfulfilled desires seem getting fulfilled by dreaming. And what happens is a view to what we dream. Sometimes come as to that we dream. During our sleep, not the one, but we see innumerable dreams. On rising from sleep, we are unable to recollect many dreams. Nothing is definite about a dream. Yet we like to have dreams. Yes, it's our right to dream. If we can dream, we have no right to ask, but we in fact ask not to dream. If a far dreams a tragedy, if a far dreams a tragedy, let her dream. Phir kise moya badan रूढ़ी ते जम के सुटिया फिर कुदरत का कोई शकार बिचे रह गया वफा ड्रीम्स ऑफ होप आई वेलकम हर ड्रीमिंग जीनिया इश्क दे सहारे ते मैनू लगता है ठीक जीनिया जिसम दा जीन जीण नहीं हुंदा जींदी है जे उड़ीक
जीनिया। वाह वाह वाह। आज की बात जबरदस्त। When Buffalo gets fearful, I do not condemn her dreaming. टूट न जान तनावा किधरे लै न जान हवावा किधरे इस वेले दिया मावा किधरे भुल न जान मावा किधरे देखी सोना पित्तल लाल तुल न जावे सावा किधरे Buffon instantly becomes indifferent. Buffon instantly becomes indifferent. Is she a such wise not living? Adda kola bol na viva. Dekhi parat na jama kehre. She undoubtedly is equally positive while out of as well in dreaming. ਹੱਸ ਕੇ ਹੋਰ ਸਜਾਵਾਂ ਚਾਨਣ ਅੱਖੀ ਤੇ ਰੁਸ਼ਨਾਵਾਂ ਚਾਨਣ ਚਾਨਣ ਦਾ ਸਰਨਾਵਾਂ ਸੋਚਾਂ ਸੋਚਾਂ ਦਾ ਸਰਨਾਵਾਂ ਚਾਨਣ No one can stop her from lovely dreams. No one can stop me. But no one can, now she says to herself, No one can stop me from enjoying the facts of dreams. I know well how to defend my love in my dreams. Defiance too is an integral part of my love dreams. Intolerance of any interference in my dreamy love, how one can even dream? No one else knows the intensity of my heart beats during waiting in dreams. Mohabbat is tarah tarpa rahi hai, anna hathon nikalti ja rahi hai. Oh, teri yaad nahi te hor ki hai, jo vichon vich mainu kha rahi hai. Luka lai maai ni, mainu luka lai. ਮੁਹੱਬਤ ਬੂਆ ਜੋ ਖੜਕਾ ਰਹੀ ਹੈ ਸਾਡੀ ਸੋਚ ਹੀ ਜਦ ਵੱਖਰੀ ਹੈ ਤੇ ਦੁਨੀਆ ਫਿਰ ਕਿਉਂ ਸਮਝਾ ਰਹੀ ਹੈ ਵਫਾ ਜਿਸ ਨੂੰ ਤੂੰ ਧੜਕਣ ਆਖਦੀ ਹੈ ਕਿਸੇ ਦੀ ਯਾਦ ਹੈ ਆ ਜਾ ਰਹੀ ਹੈ ਨਾਟ ਆਊਟ ਆਫ ਮੀਨਿੰਗਸ ਆਰ ਮਾਈ ਡ੍ਰੀਮਸ Are not the unpredictable outcomes of my dreams. Pakiyan kanda nu pehle bahut takra mariya, phir darya rod ke kacche chubare leh gaya. Jithon takka kha ke nikli se wafa tu dekh leh, ishq tan phir ose hi dware leh gaya. Remembering past is a part of dreams. Going back into springtime of life is the lust that repeat dreams. Childhood sweet memories is the magic that may well the dreams. Lay andhere yaad purani titli te khushbu hunde si jad mere hami titli te khushbu ਉਹ ਵੀ ਦਿਨ ਸੀ ਚੰਦਨ ਮੁੱਖ ਤੇ ਖਿੜਦੀ ਸੀ ਜਦ ਲਾਲੀ ਉਹ ਵੀ ਦਿਨ ਸੀ ਚੰਦਨ ਮੁੱਖ ਤੇ ਖਿੜਦੀ ਸੀ ਜਦ ਲਾਲੀ ਹੋ ਜਾਂਦੇ ਸਨ ਪਾਣੀ ਤਿੱਤਲੀ ਤੇ ਖੁਸ਼ਬੂ ਇੱਕ ਝੰਡੀ ਦੇ ਅੱਖੋਂ ਗਰਦੇ ਇੱਕ ਸੁਪਨੇ ਦਾ ਵਹਿਣ ਇੱਕ ਪਾਗਲ ਦੀ ਦਰਦ ਕਹਾਣੀ ਤਿੱਤਲੀ ਤੇ ਖੁਸ਼ਬੂ ਚੱਲੀ ਇੱਕ ਸੁਪਨੇ ਪਿੱਛੇ ਉੱਜੜ ਕੇ ਵੀ ਜਾਲ ਲੱਭਦੀ ਰਹਿੰਦੀ ਇਹ ਮਰ ਜਾਣੀ ਤਿੱਤਲੀ ਤੇ ਖੁਸ਼ਬੂ ਭੁੱਲ ਨਹੀਂ ਸਕਦੀ ਸ਼ਹਿਰ 'ਚ ਆ ਕੇ ਵੀ ਪਰਵੀਨ ਵਫਾ ਕੱਚਾ ਵਿਹੜਾ ਰਾਤ ਦੀ ਰਾਣੀ ਤਿੱਤਲੀ ਤੇ ਖੁਸ਼ਬੂ ਆਖਰੀ ਚੰਦ ਲਾਏ ਨੇ ਹੈ ਜੀ
time and space becomes meaningless, when will it rain? Parveen Wafa, Slamuddin greets you for bringing in writing your precious dreams. Wish for you to never stop seeing dreams. For dreams are charms of life. We live in this world because of dreams. Abundant dreams is abundant life. Within grave, can we dream? Within grave, can we dream? Thank you. Thank you so much for your special. Those who are new, come up and say, and the older they get, you have that pattern, you have that to move that then. Raja, well, not here. Oh, sir, I can pass the time. Actually, I am the episode. Title of the class is on that. The old Prime Minister, the person which is the candidate, and the home boss, I mean, of our class, the Lihade, Lihade, Lihade. कहती हूँ कि मेरी इतनी अच्छी दोस्त हैं कि जब मैं स्पेशल फैमिली को मुझे ये लाजन हुआ कि ये शायद मेरी पहली जितनी अच्छी शायरा है उससे बढ़कर जो है वो ये अच्छी इंसान है जो इनकी किताब पर जो है मेरे जीवन माइंड में जो आज दी है उस पर जो है मुबारकबाद पेश करती हूँ और इनकी इस्लाम की कामयाबी और खुशहाली के लिए जो है मैं दुआ करूँ शुक्रिया बस ये इतना ही कहना चाहूँगी और इनको बहुत बहुत धन्यवाद Yeah.
सबके लिए बहुत ही ताजी है। मैं पंजाबी ची गल करना चाहूँगी कि मैं ना राइटर हाँ ना ताड़ी वर्दी लिखारी ना मुफक्किर हाँ, लेकिन मैं ताड़ी इज्जत बहुत सबकी करती हाँ। और मैडम जी लिए मैं स्पेशली आई लिंग्विस्टिक्स की जो मैं तालिब इलम तैयार की एंसर किया तो मैं अंदाजा होया कि मादरी जबान की ही इंपॉर्टेंस होंगी की वैल्यू होंगी है। और अगर सब तो ज़्यादा मेरे जबान जो है एक साड़ा वाकई सरमाया कि असं मेहनत ही नहीं करते। और मैं तो उस वक्त एहसास होया जो मैं अफगानिस्तान बॉर्डर के कोल जमन एरिया बच्चों को पढ़ाना पाया तो मैं इन्ना हैरान होती सर कि असं पंजाबी होकर उर्दू ही बोलने हैं या इंग्लिश बोलने हैं, लेकिन वो लोग पशु बोलते सन और उद्दे तो फखर करते सन। उतों मैं बहुत ज़्यादा मैं ऐसी भी लोड़ है कि मैं हर जगह पंजाबी को प्रमोट करा ली, क्योंकि मैं लगता है कि बहुत जरूरी असं बच्चों को सिखाते हैं। तो मैडम जी मैं बहुत ज़्यादा शुक्रगुजार हाँ इन्होंने सफ़र करने का मौका मिलेगा मैं जब तुम मुख्य शोभा जात के लोगों के नाल सफ़र करते हो। सफ़र किसी को जानने का बड़ा वड्डा मरला होता है तो इन्होंने शख्सियत माशाल्लाह इस तरह उभर के मेरे नाल आई कि मेरे लिए इंस्पिरेशन ही बन गई और मैं इन्हों की बड़ी तकलीम कर लग गई हाँ। क्योंकि सब तो वही इन चीज़ जी एक हम्बलनैस जी कि इन्होंने बड़ी गुरदारी बड़ी आलसी है जी ए मैं बड़ा अट्रैक्ट करती है। और ताड़े साहब की मैं शुक्रगुजार हूँ कि तुम मैंने भी अपने इस पार्टी शामिल किया। मैं भी ताड़ा हिस्सा अगर बन गई है तो मेरे लिए बड़े एजाज है। इज्जत की मान भी गल है। शुक्रिया जी, शुक्रिया जी, सलाम सर। हूँ जो नौजवान सुन जा रही है इन्हों का नाम है अरविंद शरीफ है जी। तुम पता नहीं कई शेख करते हैं नौजवान साढ़े को अरविंद जैसे आते हैं मैंने तो सोच रहा था कि इनकी जो शायरी है मुझे तो उसमें गम ही गम नजर आया और तारीख में बहुत छोटे सवाल थे जवाब दिए। जैसे कहा जाता है मीर की शायरी में सिर्फ आह है और लोग वाह कहते हैं, इसी तरह इनकी पूरी शायरी और जबान के हवाले से एक नकाज होने की हैसियत से मैं ये कहूँगा कि ये तराजू नहीं थे जिसकी वजह से हम कर पा रहे हैं। उस्ताद दामन पंजाबी के 38 शेक्सपियर उन्हें जबानी याद था उसके लिए बाबा भी गॉड फादर है उन्होंने कभी ये कहा कि जबान का मसला होगा, उन्होंने तो बल्कि अदब को प्रमोट करने की बात की। तो मैं अदब को प्रमोट करने के हवाले से इनका मैंने एक पॉइंट की तर्जमा किया मैं अभी ये बड़ी गहराई में है। जब यह बात रात में कहा था औरत जो है वो जमीन पे तस्दीक करने वाली है, रविंद्र नाथ टैगोर ने कहा था कि औरत आधा स्वाद है हकीकत है ये उसका ही जवाब है। फ्रेडरिक नीचे तस्दीक कहा था हर इंसान में आधी औरत है और हर औरत में आधा मर्द ये सब उससे जवाब है औरत की अहमियत पे। जैसे कि और ये शिकवा भी है जैसे माँ ने शिकवा किया जैसे नाते जैसे तू क्या क्या सी शिकवा किया खुदा के साथ क्या नारे बना के भेजे इंसान को और जमीन पे से जूतियाँ पड़ रही हैं। इसी तरह ये भी एक शिकवा कर रही है खुदा से औरतों के हवाले से कि और अम्मा हमारे जन्नत में थी और वहाँ से वो जमीन पे आई और हम बेटी पे खड़े के बैठी हैं और जन्नत से निकाल के पर ये आप कहा। तो मैंने इसी पॉइंट को बेहतर समझा इसी में तर्जमा किया है पेश करता हूँ जादू ताकि इसको और लोग पता लगे हमारे यहाँ की जमीन पर। Title of the poem is Half-Faced Peak. In ancient history of creation, the throne of paradise in heaven, but God, you have sent me to earth.
I am critical part of my own, because I sacrifice all my desires in life for you. Oh my God, I am nothing less except mud or saint slippers. Now I am sleeping here on the threshold of Hari Path, near crossroads, being daughter of woman in honor of the world. I never give my history. I always stay happy with my beloved. Even in the darkness moments, I greeted Adam progeny with happiness after sacrificing every punishment made by laws on me in society, sacrifice even 100 ashes. ये जो बड़े सो पड़े थकलीफ की बात कर रही है whether it's in civilization imposed on me, why just go love your people? Oh my love, Adam, where are you? Now I have become half mystic alien in your search on earth. I, the half faced me in today's history. Now last and very nice. Today now I am half faced, daughter of me. In eyes of his sheep, but remember all of us. You all are considered to make a plea, just you to your parents. Though he, not no parents. इधर औरत कह रही है कि औरत का कोई माँ बाप नहीं था माँ बाप का, लेकिन औरत की वजह से बाकियों के माँ बाप होने की वजह से वो बाकी सब मुकम्मल है, लेकिन औरत आज तक ना मुकम्मल है. My incomplete face is sleep like this. Fact is that I am called incomplete for my own today. But reality is, I am the projection of heaven, though myself called incomplete inspection, being daughter of me, whatever I beget, begets complete. आखिर में मैं मुबारक देना चाहूँगा प्रवीण का हाजमी मेरे कभी भी किसी शक्ति में मोहतरमा नसीन है जो भर्ती मिजा देता और डॉक्टर सुरेश सदर की तरह मैं कहूँगा एक बहुत अच्छा जाता है मैं इनको बहुत जी बहुत असल विषय असी गौर करिए कि औरत की सब तो मुशन औरत है. मेरा नहीं ख्याल किसी मर्द को मैंने या मर्द का कोई अनलिखा होया है कोई पति हमेशा उसकी तारीफ लोगों के देख लो औरत के नाल औरत ने ही ज्यादा करती है. औरत तो मुकम्मल जन्म देने के लिए समझ सकती है और जी क्रिएटिव है वो किस तरह होते होते पूरी नाम ही ज्यादा है पूरे को जन्म देने वाली इतनी किस तरह हो सकती है चौंक तो बाद ही गल है. असल में मामला ऐसा कुछ होर खा देने वाले होते हैं लेकिन असी जो अपनी धरती नाल जुड़ के और खास करके इतों के साडे इस धरती के जो फकीर ने दरवेश ने सूफी ने जिन्हें भी बड़े लोग ने उन्होंने वही शायरी वो ही है जिन्हें उन्होंने औरत बन के पाई क्योंकि औरत तो बगैर तो क्रिएशन हो नहीं सकती जन्म हो ही नहीं सकता कोई चीज जान ही नहीं सकती. सो जिन्हें भी बड़े लोग ने जिन्हें अच्छ अस मान कर रहे फख्र कर रहे सारे पंजाबी का सिंधी का जिन्हें भी बड़े इस धरती के अदब ने अगर साडा वो माण है सिर्फ सिर्फ उन्होंने वे शायर के अदब जिन्होंने अपनी शायरी लिख दिता सबक लिख दिता राह दिखाता वो वे शायर की वजह को इस धरती के होने माण कर रहे हैं. अज मुक्त खाली है प्रवीण बफार आदि महफल च मौजूद दोस्तों भावों भैनों के गुजारिश है गल जो भी कोई आके पंजाबी जी पहले तारा शुक्रिया फिर वफार से तारा शुक्रिया मजमून में लिखा है ਬਾਰਾਂ ਤੁਹਾਨੂੰ ਸਾਡੀ ਇਸ ਕਿਤਾਬ ਛਪਣ ਉੱਤੇ ਭੇਜ ਵਧਾਈਆਂ ਨੇ ਔਰ ਮੈਂ ਇਹੀ ਕਹਾਂਗਾ
ਦੇਖੋ ਤੁਹਾਡੇ ਨਾਲ ਮੁਹੱਬਤ ਲੋਕਾਂ ਦੀ ਕਿ ਪੰਜਾਬੀ ਦਾ ਇੱਕ ਪੰਡ ਹੈ, ਪੰਜਾਬੀ ਦੀ ਇੱਕ ਆਪ ਹੀ ਲੋਕ ਪ੍ਰਣਾਲੀ ਹੈ ਅਤੇ ਲੋਕਾਂ ਨੇ ਤੁਹਾਡੇ ਨਾਲ ਮੁਹੱਬਤ ਦਾ ਵਿਖਾਲਾ ਦੇਖੋ ਕਿਸ ਅੰਦਾਜ਼ ਨਾਲ ਕੀਤਾ ਹੈ ਕਿ ਇੱਥੇ ਅੰਗਰੇਜ਼ੀ ਵੀ ਪੜ੍ਹ ਕੇ ਹੋਏ ਇਹ ਤੁਹਾਡੀ ਅਸਰ ਬਣੀ ਅਤੇ ਜਾਂਦੇ ਜਾਂਦੇ ਗੱਲ ਸਮਾਂਗਾ ਕਿ ਬੜੀ ਚੰਗੀ ਗੱਲ ਹੈ ਕਿ ਤੁਸੀਂ ਪੰਜਾਬੀ ਵੱਲ ਆਏ ਔਰ ਪੰਜਾਬੀ ਲਿਖਣਾ ਸ਼ੁਰੂ ਕੀਤੀ ਔਰ ਅੱਜ ਮੈਨੂੰ ਖੁਸ਼ੀ ਇਹ ਹੈ ਕਿ ਤੁਹਾਡਾ ਇੱਕ ਪੰਜਾਬੀ ਜਿਹੜੀ ਖੁਰਾਕਾ ਜਿਹੜਾ ਹੈ ਉਹ ਵਫਾ ਦੇ ਸੁਪਨੇ ਦੇ ਸਰਨਾਵੇ ਛੱਪ ਚੁੱਕਿਆ ਹੈ। ਮੈਂ ਤੁਹਾਨੂੰ ਇਸ ਉੱਤੇ ਬਹੁਤ ਵਧਾਈ ਹਾਂ ਔਰ ਮੈਂ ਆਸ ਕਰਾਂਗਾ ਕਿ ਤੁਸੀਂ ਇਸ ਸਫ਼ਰ ਨੂੰ ਜਾਰੀ ਰੱਖੋਗੇ। ਮਜ਼ਮੂਨ ਮੈਂ ਲਿਖਿਆ ਹੋਇਆ ਮੈਂ ਇਨਸ਼ਾਅੱਲਾ ਕਿਸੇ ਰਸਾਲੇ ਨੂੰ ਭੇਜਾਂਗਾ ਔਰ ਛੱਪ ਜਾਏਗਾ। ਤੁਹਾਡੇ ਸਭ ਦਾ ਬਹੁਤ ਸ਼ੁਕਰੀਆ ਅਤੇ ਕੋਸ਼ਿਸ਼ ਕਰੋ ਮਿੱਤਰੋ ਸੱਜਣੋ ਕਿ ਪੰਜਾਬੀ ਚ ਗੱਲ ਹੋ ਜਾਵੇ ਤੇ ਸਟਾਸ ਹੋਰ ਦੀ ਗੱਲ ਕੀ ਆ ਬਹੁਤ ਸ਼ੁਕਰੀਆ ਜੀ ਵਾਹ ਅੰਸਰ ਤੇ ਰਿਪੋਰਟ ਦਾ ਪੂਰਾ ਬੜਾ ਸੁਣਿਆ ਹੈ ਮੈਂ ਸਾਰਿਆਂ ਨੂੰ ਪਾਰਟਨਰਸ਼ਿਪ ਤੇ ਬਹੁਤ ਸਾਰੀ ਤਾਰੀਫ ਕਰ ਰਿਹਾ ਹਾਂ। ਅੱਛਾ ਸਾਰੇ ਮੈਂ ਮੈਡਮ ਨੂੰ ਬੋਲਦਾ ਜਾਂਦੀ ਹਾਂ ਸਾਹ ਤੇਰੀ ਵਾਰ ਤੇਰੀ ਜਿਹਨਾਂ ਦੇ ਨਾਲ ਲਗਾ ਤੇਰੀ ਹੀ ਇੱਛੀ ਬੁੱਧੀ ਬਹੁਤ ਸੋਹਣੀਆਂ ਹੌਸਲਾ ਦਿੱਤਾ ਹੈ ਮੁਕਤਸਰ ਵਾਲੇ ਦੋਸਤਾਂ ਦੀ ਗੱਲ ਸ਼ੇਅਰ
وفا کے نام سے جب اجتناب کرتا ہے وفا کے نام سے جب اجتناب کرتا ہے بے وفاؤں کا پھر احتساب کرتا ہے وفا کے نام سے جب اجتناب کرتا ہے بے وفاؤں کا پھر احتساب کرتا ہے میرے ایمان کی یہ دو بڑی پالیسی ہے اسے نہ چھوڑے ہیں نہ انتخاب کرتا ہے جن کی کتاب کی تقریب رونمائی آ رہی ہے میں جاری ہے بعد سکھانے سکھانے میں پنجابی شروع انہوں نے پرانی وغیرہ بولے چند شہر کی ہے ہجے تک جی لوگ آئے گی جنہوں نے سارے گران فوکس کیا کہیں کسی نے یہاں کی وفات ہو کہیں کسی نے یہاں کی مطلب ہنسی ہو یہاں کے مسالے نہیں ہوتے لیکن میں ایک لفظ کا جنہ کا سارا احاطہ کرنا وہ بھی یہ بہت بڑے آلات کی بات ہے سب تو بہترین رہتا ہے جی بہت مہربانی بہت سارے شکریہ اور آج بہت مہربانی بہت ساری کاری ایک پرابلم ہمارا اتنی بڑی گل ہے سر جی بیٹھ سکتی ہے
और मैं हौसला से बात रहे हैं देखो कि तेरा नाम क्या मत लेते एक ही बहुत ही बेहतर नाम है। मैं दुआ दुआ करने को कहा इसके सरवा से कि ये मजीद अदब के सजेट को लेके तशीफ ले आना और ऐसे ना कि मुख्य गालियां ते बगैराई ते इंशाल्लाह शामिल होते बहुत शुक्रिया बहुत मेहरबानी बड़ा जी आई बड़ा अच्छा लगा बहुत धन्यवाद ਪ
ਹਰ ਵਾਰ ਤੁਸੀਂ ਉਰਦੂ ਬੋਲਣਾ ਚਾਹੀਦਾ, ਲੇਕਿਨ ਬਾਅਦ 'ਚ ਪਤਾ ਲੱਗਾ ਕਿ ਤੁਹਾਡਾ ਜਿਹੜਾ ਟ੍ਰੈਂਡ ਹੈਗਾ ਉਹ ਪੰਜਾਬੀ ਦੇ ਨਾਲ, ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਡੀ ਮੁਸਕਰਾਹਟ ਤੁਹਾਡੇ ਕੈਰੇਕਟਰ ਔਰ ਭਾਸ਼ਾ ਦਾ ਮਤਲਬ ਤੁਸੀਂ ਸ਼ਾਇਰੀ ਆਪਣੀ ਬੋਲ ਰਹੇ ਹੋ ਉਹਦੇ ਤੁਸੀਂ ਹੱਸ ਰਹੇ ਹੋ ਅਤੇ ਤੁਹਾਡੇ ਨਾਲ ਇੱਕ ਖਾਸ ਮੁਹੱਬਤ ਹੈ ਮੇਰੀ। ਔਰ 4 ਸਾਲ ਪਹਿਲੇ ਜਿਸ ਤਰ੍ਹਾਂ ਅਸੀਂ ਭੈਣ ਦਾ ਹੌਂਸਲਾ ਕਹਿ ਰਹੇ ਸੀ, ਅੱਜ ਵੀ ਅਸੀਂ ਭੈਣ ਦਾ ਹੌਂਸਲਾ ਆਪਣੇ ਆਪਣੇ ਘਰ ਰਹਿ ਰਹੇ। ਮੈਂ ਸੰਗਤ ਦੇ ਸਾਨੂੰ ਪਤਾ ਕਿ ਕਿਵੇਂ ਕਿਸੇ
कुछ दोस्त ऐसे ही नहीं थे, बोलता थे अपने पाव और पाड़वा से जरा गाय फेर नहीं करते, घर जाके पहले हीटर बाल के बह जाते, सिक्का लगा के मार जाए अपने आप को, नहीं खेल नहीं हो गए क्या बात क्या हो जो सवाई शादी करती मीरा बाई जी सब क्या और वो सिलसिला टूटता टूटता अमीन बाबा का होता है, जिनकी खबर थी इस समय भी है ना कि उन्होंने उर्दू शेर कह के कुछ मार दिया और माँ बोली से नहीं किया, सच्ची गल है उन्होंने अपना नुकसान किया है, एक बड़ी सारी जबान अपनी माँ बोली में छड़ के एक निजी की जबान मुझे देखिए थे ऐसा लोगों को कभी कभी उर्दू में होती हुई वो कोई भी समझ आती है कि इंडिया के गाने सुने थे हिंदी थे तो सारा सारा मूवी होता है ਉਹਨਾਂ ਦੀ ਮੂਵੀਜ਼ ਵੇਖੀਆਂ ਜਿੰਦਗੀਆਂ ਸਾਰੀ ਸਾਰੀ ਉਰਦੂ ਹੀ ਹੁੰਦੀ ਹੈ, ਇਸ ਫਿਰ ਮੈਂ ਲੱਭਣਾ ਚਾਹਿਆ ਕਿ ਉਰਦੂ ਚ ਔਰ ਹਿੰਦੀ ਚ ਹੈ ਕੀ ਹੈ, ਜੇ ਕਿਸੇ ਦੋਸਤ ਨੂੰ ਪਤਾ ਹੋਵੇ ਜ਼ਰੂਰ ਦੱਸੇ ਸਵਾਲ ਲਿਖਣਗੇ ਕਿ ਉਹ ਕਿਸੇ ਹੋਰ ਹਿੰਦੀ ਚ ਕਿਸੇ ਹੋਰ ਸੋਫਟਵੇਅਰ ਚ ਹਿੰਦੀ ਅਸੀਂ ਕਿਸੇ ਹੋਰ ਉਹ ਅੱਜ ਕੱਲ੍ਹ ਉਹ ਸੋਫਟਵੇਅਰ ਕਿਹਾ ਜਾਂਦਾ ਹੈ ਮੁਬਾਰਕਬਾਦ ਦੇਣਾ ਅਮੀਨ ਵਫਾ ਬਣਾ ਇਹਨਾਂ ਨੇ ਆਪਣੀ ਮਾਂ ਬੋਲੀ ਚ ਸ਼ੇਰ ਕਹਿ ਦਿੱਤੇ ਸੋਹਣੇ ਸ਼ੇਰ ਕਹਿ ਦਿੱਤੇ, ਕੁਝ ਸ਼ੇਰ ਤੇ ਐਸੇ ਆ ਕਿ ਉਹ ਵਾਕਈ ਨਹੀਂ ਭੁੱਲਣ ਵਾਲੇ ਔਰ ਖਵਾਤੀਨ ਨੂੰ ਮੈਂ ਇੱਕ ਮੈਸੇਜ ਦੇਣਾ ਮਾਜ਼ਰਤ ਦੇਣਾ ਕਿ ਕੋਈ ਵੀ ਖਾਤਰ ਆਪਣਾ ਸ਼ੇਰ ਨੂੰ ਪੜਾ ਕੇ ਲਿਆ ਕੇ ਤੇ ਉਹਦੇ ਤੇ ਇਲਜ਼ਾਮ ਲੱਗਦਾ ਹੈ ਭਾਵੇਂ ਉਸ ਖਾਤੂਨ ਦਾ ਇੱਕ ਮਿਸਰਾ ਚੱਕੇ ਹੀ ਨਾ ਹੋਇਆ, ਮਾਂ ਮੇਰੇ ਕੋਲ ਸਾਰਾ ਵੇਚਦੀ ਸੀ ਤੈਨੂੰ ਹੱਥ ਮਿਲ ਗਈ ਜਦ ਬਾਜ਼ ਆ ਰਹੀ ਹੈ ਇਸ ਮੁਲਾਕਾਤ ਤੇ ਤੂੰ ਛੱਡ ਦੇ ਜਾਂ ਤੇ ਖੜੇ ਹੋ ਕੇ ਡੈਸ ਤੇ ਖੜੇ ਹੋ ਗਈ ਹੈ ਨਾ ਕਿ ਫਲਾਂ ਔਰ ਅੱਗੇ ਮੇਰੇ ਕੋਲ ਪਾਇਆ ਫਲਾਂ ਨੇ ਦੇ ਕੇ ਮੈਂ ਫਿਰ ਦੇ ਸੀ ਗਿਆ ਮਾਰ ਕਰ ਤੇ ਜੇ ਤੁਸੀਂ ਮੁਕਰਾ ਕਹਿ ਰਹੇ ਕਿ ਗੱਲਾਂ ਕਰਦੇ ਤੇ ਕਹਿ ਦਿੱਤਾ ਮੁਲਾਕਾਤ ਕੋਈ ਨਹੀਂ ਦੱਸਿਓ ਪੂਰੇ ਆਖਰ ਤੇ ਮੈਂ ਦੋ ਚਾਰ ਪ੍ਰਵੀਨ ਵਫਾ ਹੋ ਰਹਾ ਸੋਰੀ ਮੈਂ ਸੜਿਆ ਬੜਿਆ ਬੈਠਾ ਸੀ ਸਾਰੇ ਹਾਲਾਤ ਦੇਖ ਕੇ ਤੇ ਇਹਨੀਆਂ ਸਾਰੀਆਂ ਗੱਲਾਂ ਕਰਕੇ ਦੋ ਚਾਰ ਸ਼ੇਰ ਉਹਨਾਂ ਦੇ ਜਿਹੜੇ ਮੈਨੂੰ ਚੰਗੇ ਲੱਗੇ ਹੱਸ ਕੇ ਹੋਰ ਸਜਾਵਾਂ ਚਾਹੀਆਂ ਆਖੇ ਤੇ ਸਜਾਵਾਂ ਚਾਹੀਆਂ ਹੱਸ ਕੇ ਹੋਰ ਸਜਾਵਾਂ ਚਾਹੀਆਂ
ਆਖੇ ਤੇ ਰਚਨਾਵਾਂ ਚਾਨਣ ਉਹਨੇ ਭੋਰਾ ਮੰਗੀ ਲਾਟ ਕਿਉਂ ਨਾ ਮੈਂ ਤਰ ਜਾਣਾ ਚਾਹੁੰਦਾ ਉਹਨੇ ਭੋਰਾ ਮੰਗੀ ਲਾਟ ਕਿਉਂ ਨਾ ਮੈਂ ਤਰ ਜਾਣਾ ਚਾਹੁੰਦਾ ਵਿੱਚੇ ਮੋਬਾਈਲ ਚ ਮਿਲ ਜਾਂਦੇ ਤੇ ਵਿੱਚੇ ਚੱਕੀ ਚਾਨਣ ਦਾ ਸਰਨਾਵਾ ਸੋਚਾ ਸੋਚਾਂ ਦਾ ਸਰਨਾਵਾ ਚਾਨਣ ਪਰ ਤਾਰੇ ਘੁੱਟ ਕੇ ਤਾਰੇ ਘੋਟ ਕੇ ਰੱਖੇ ਨੇ ਅੱਖਾਂ ਮੀਠ ਪਿਆਵਾਂ ਜਾ ਤਸ਼ੀਫ ਲੱਗਦੀਆਂ ਨੇ ਜਿਹੜੀਆਂ ਮੇਰੇ ਸੱਜੇ ਤੇ ਪੋਤਾ ਦਾ ਜਸ਼ਨ ਆਸਦੀ ਦੇ ਚੁੱਕੀਆਂ ਨੇ ਤੇ ਮੈਂ ਅੱਜ ਇੱਥੇ ਸਾਰੇ ਦੋਸਤਾਂ ਨੂੰ ਦੱਸਣਾ ਚਾਹੁੰਦਾ ਕਿ ਇਸ ਪੈਲਾਕ ਦੇ ਵਿੱਚ ਪਹਿਲੀ ਵਾਰੀ ਮੈਂ ਬਹਿਸ਼ਤ ਵਾਸੀ ਜਨਾਬ ਡਾਕਟਰ ਅਬਾਸ ਨਜ਼ਮੀ ਰਸੂਲ ਦੇ ਵਾਸਤੇ ਆਇਆ ਸਾਂ ਤੇ ਮੇਰੀ ਤੇ ਦੂਸਰੀ ਮੈਂ ਫੇਸਬੁੱਕ ਤੇ ਦਾਵਤਨਾਮਾ ਮਲਕ ਸਾਹਿਬ ਪੜਿਆ ਫੇਸਬੁੱਕ ਤੇ ਦਾਵਤਨਾਮਾ ਪੜਿਆ ਵਫਾ ਦੇ ਸੁਪਨੇ ਮੈਂ ਅੱਜ ਤੋਂ 2010 ਦੇ ਵਿੱਚ ਮੇਰੀ ਕਿਤਾਬ ਆਈ ਜਿੱਦਾਂ ਮੈਂ ਉਹ ਜਨਾਬ ਡਾਕਟਰ ਅਬਾਸ ਨਜ਼ਮੀ ਸਾਹਿਬ ਨੂੰ ਤੇ ਆਪਣਾ ਤਬਸਰਾ ਲਿਖਿਆ ਮੇਰੀ ਕਿਤਾਬ ਸੀ ਸਾਂਝੇ ਸੁਪਨੇ ਤੇ ਮੈਂ ਸਿਰਫ ਸੁਪਨੇ ਜਿਹੜੇ ਉਹਨਾਂ ਦੀ ਪਾਲਣਾ ਕਰਨ ਵਾਸਤੇ ਜਿਹੜੇ ਮੈਂ ਸੁਪਨੇ ਦੇਖਦਾ ਫਿਰਦਾ ਉਹ ਹੀ ਮੇਰੀ ਭੈਣ ਸੁਪਨੇ ਦੇਖਦੀ ਕਰਦੀ ਤੇ ਮੈਂ ਕਿਹਾ ਵੀ ਜਿਹੜੇ ਅਸੀਂ ਸਾਰੇ ਸੁਪਨੇ ਦੇਖਦੇ ਪੈਂਦੇ ਹਾਂ ਮੈਂ ਅੱਜ ਉਸ ਮਹਿਫਲ ਦੇ ਵਿੱਚ ਲਾਜ਼ਮੀ ਜਾ ਰਿਹਾ ਜਿਹਦੇ ਵਿੱਚ ਮੇਰਾ ਜ਼ਿਕਰ ਕੀਤਾ ਜਾ ਰਿਹਾ ਮੇਰੇ ਸੁਪਨਿਆਂ ਦਾ ਮੈਂ ਇੱਥੇ ਆ ਕੇ ਜ਼ਰਾ ਮੈਂ ਟਾਈਮ ਤੇ ਆ ਗਿਆ ਕਿਉਂਕਿ ਮੈਂ ਦੂਰੋਂ ਹੀ ਆਇਆ ਸੀ ਇਸ ਵਾਸਤੇ ਆਉਣ ਦਾ ਹੀ ਫਾਇਦਾ ਹੋਇਆ ਮੈਨੂੰ ਕਿਤਾਬ ਦੇ ਗਈ ਤੇ ਮੈਂ ਇੱਥੇ ਦੇਖਿਆ ਮੇਰਾ ਦਿਲ ਬਹੁਤ ਖੁਸ਼ ਹੋਇਆ ਮੈਨੂੰ ਇੰਝ ਹੀ ਲੱਗਾ ਕਿ ਜਿਵੇਂ ਲੁਕਾਈ ਦੀ ਗੱਲ ਸਾਡੀ ਆਪਣੀ ਗੱਲ ਤੇ ਮੇਰੀ ਗੱਲ ਇਹਨਾਂ ਗੱਲ ਕੀਤੀ ਹੋਈ ਮੈਂ ਇਹਨਾਂ ਦਾ ਹੌਸਲਾ ਵੀ ਦੇਖਿਆ ਸ਼ੇਰਾਂ ਦੇ ਵਿੱਚ ਜਾ ਕੇ ਸ਼ੇਰ ਪੜਿਆ ਜਾ ਚੁੱਕਿਆ ਮਤਲਬ ਆਸਾ ਹੰਝੂਆਂ ਦੀ ਆਵਾਜ਼ ਪਾਉਂਦਾ ਹਾਸਾ ਹੰਝੂਆਂ ਦੇ ਨਾਲ ਆਉਂਦਾ ਏ ਹਾਸਾ ਹੰਝੂਆਂ ਦੇ ਨਾਲ ਆਉਂਦਾ ਏ ਮੈਨੂੰ ਇਹ ਵੀ ਕਮਾਲ ਆਉਂਦਾ ਏ ਇਹ ਪਰਵੀਨ ਫਾਦਰ ਕਿਆਸੀ ਉਹਦੀ ਦਲੇਰੀ ਏ ਕਿਆਸਾ ਉਹਦਾ ਕਮਾਲ ਏ ਮਜ਼ਬੂਤ ਨਹੀਂ ਹੁੰਦੀ ਤੇ ਨਾ ਹੀ ਕੋਈ ਦੂਸਰੀ ਨਾਲ ਕਿਸੇ ਨੂੰ ਸਬਕ ਦਿੰਦੀ ਏ ਤੇ ਮੈਂ ਇਹਨਾਂ ਨੂੰ ਸਿਰਫ ਦੋ ਸ਼ੇਰ ਪੜ੍ਹ ਕੇ ਤੇ ਜਾ ਚਾਹਾਂਗਾ ਦਲਾਸਾ ਹੁੰਦੀ ਜਾਣੀ ਆ ਦਲਾਸਾ ਹੁੰਦੀ ਜਾਣੀ ਆ ਮੈਂ ਹਾਸਾ ਹੁੰਦੀ ਜਾਣੀ ਆ ਦਲਾਸਾ ਹੁੰਦੀ ਜਾਣੀ ਆ ਮੈਂ ਹਾਸਾ ਹੁੰਦੀ ਜਾਣੀ ਆ ਜਦੋਂ ਦੀ ਕੌੜ ਕੀਤੀ ਏ ਜਦੋਂ ਦੀ ਕੌੜ ਕੀਤੀ ਏ ਪਤਾਸਾ ਹੁੰਦੀ ਜਾਣੀ ਆ ਤੇ ਮੈਂ ਇਹਨਾਂ ਨੂੰ ਆ ਕੇ ਤੇ ਵੇਖਿਆ ਇਹਨਾਂ ਦੇ ਨਾਲ ਮਾਸ਼ਾ ਅੱਜ ਮੈਨੂੰ ਪਹਿਲੋਂ ਆਉਣ ਦਾ ਇਹ ਫਾਇਦਾ ਹੋਇਆ ਇਹਨਾਂ ਨਾਲ ਲਚਵੀ ਮੁਲਾਕਾਤ ਹੋ ਗਈ ਹੈ ਤੇ ਇੰਝ ਹੀ ਮੈਨੂੰ ਲੱਗਦਾ ਹੈ ਕਿ ਜਿਵੇਂ ਮੈਂ ਤੂੰ ਦਸਾਂ ਪੜਿਆ ਪਹਿਲਾਂ ਜਾਣਦਾ ਇਹਨਾਂ ਮੇਰੇ 'ਤੇ ਬੜਾ ਅਸਰ ਛੱਡਿਆ ਮੈਂ ਇਹਨਾਂ ਨੂੰ ਢੇਰ ਮੁਬਾਰਕ ਦੇਣਾ ਕਿ ਇਹ ਮੈਂ ਵਫਾ ਦੇ ਸੁਪਨੇ ਨਹੀਂ ਮੈਂ ਆਪਣੇ ਸੁਪਨੇ ਸਮਝਦਾ ਬਹੁਤ ਸ਼ੁਕਰੀਆ ਮਾਸ਼ਾਅੱਲਾ ਤਾਂ ਮੈਂ ਬਾਤ ਨਹੀਂ ਤਸ਼ਾਹ ਕਰਾਂ
बड़ी खुशी और मतलब मेरा वफा था उनकी किताब मेरे बारे से बड़ी खुशी है कि उन्होंने तीसरी किताब में आपको मौजूद किया। दुनिया में इंसान रहते हुए बड़ा कुशलता है मगर एक अच्छा पैगाम एक अच्छी बात एक ख्वाहिश जो इंसान उसको हो जाता है जाता है और उसे पढ़कर जब इंसान को अच्छी याद तलाश करता है यकीन कामयाब होता है। मैं पंजाबी को छोड़कर उसे बोल रहा हूँ बार बार कहा गया लेकिन टूट जाते हैं बात होती नहीं हमारे को एक सजीवाना माहौल होता है चक्र के साथ उसे बोलने के मुझे भी खुशी हुई है मेरा इलाज हो जब तो कामयाबी ताब बनाए और इसी तरह की मैं अपनी चलती रही खुश रहे खुशहाल रहे और लोगों को अच्छे अच्छा व्यवहार करें और कलर बोले जवाब भी आ जा तो हमारे फैसला जी मैं गुजारिश करूँगा शेक्सपियर गिर से पढ़ के बैठेंगे तो हमेशा सोचते रहते हैं और बड़ी गहरी सोच सुनते हैं इन्हें इस सोच का फायदा समझ रहे हैं कि ये जितनी मेहनत करते हैं कारना करते हैं कोच करते हैं सब कीटी करके चलती है ना अरे बहुत सारी कारण की बात कह सकते हैं तो खास से बात सुन सबसे पहले पे जिन्हें सारा नहीं किया ज्ञानी करना तो बहुत बहुत मुबारक आपने इस किताब के नाम पे अगली गल जी ये हुई थी सारे के अंदर जो मसलों पे बहुत सारी गलती थी इस समय तकरीब वास्ते छोटा जो मशवरा है किताब की तकरीब वास्ते किताब पे गल होनी चाहिए और ओदे वास्ते जरूरी है कि तुसी पहले लिख के जाओ या पहले तो तैयारी करके आओ और थोड़े थोड़े जी होने चाहिए कि ओदे ते गल कर ना ही सुख सुनना ना सुखने ना इश्क सियापा ते ना मेल रचुरा ना चेतन ना गुणी अड़ियो ना गुल गुल ना मर्दी नहीं मैं खाए ना मैं सही सजन की मानी ना मैं दर्द सहेले ना मैं रंग यार बनाया ना कैदो ना तेरे ना नावा ना नेकी अड़ियो ना सेकी ना पाली नी मैं पाली ना मैं इश्क नू मुर्शिद कीता ना मैं पीड़ मनाई हटा बाल के लोड़ी खेती ना रोई पछताई ना मैं तारक का सार खड़ाया ना वारस ना वाली नी मैं खाली ना सोचा नू नुक्ता कीता ना तेरा ना तेरा ना जोगी ते ना जोगी ना जोगी ते ना जोगी ना जोगी वाला तेरा अक नमाणी भी गंगा भी करके फेरे जुगाने भी मैं खाली अपने वो सारी पीड़ जो उन्होंने अपने लफ्जों से बयान की जे उन बयान कर लग पे तो शायद उसके वास्ते एक नजम के उत्ते ਇੰਨਾ ਕੁਝ ਲਿਖ ਸਕਦੇ ਹੋ ਕਿ ਤੁਹਾਨੂੰ ਬਾਕੀ ਸ਼ਾਇਰੀ ਪੜ੍ਹਨ ਦੀ ਲੋੜ ਨਹੀਂ ਪਰਵੀਨ ਵਫਾ ਉੱਚੀ ਤਕਰੀਰ ਕਰ ਸਕਦੀ ਹੈ ਜਿਹੜੀ ਬਹੁਤ ਸਾਰਾ ਸ਼ੇਅਰ ਕਰ ਸਕਦੀ ਹੈ ਜਿਹੜੀ ਗੱਲ ਕਰ ਸਕਦੀ ਹੈ
वो खाली नहीं हो सकती, वो पावे दर्द न डाले या सुख की सही के समय ओदे कोल खुला के रह के ओदे कोल लफ्ज बने ओदे कोल तखलीक का वो मादा है जो ओनू कदे खाली नहीं होगा पर वो सदा आबाद रहती है। मेरी एक दुआ है कि वफा सदा वफा रहे ते ओदे सुखने भी वफा वाले पाए। पाकिस्तान से बहुत सोने शायर बहुत प्यारे इंसान और लोग सिर्फ अव्वल हम तो फरमाए का बिल कीजिए इश्क कीता सु जागदा मोह में वाह वाह। अव्वल हम तो फरमाए का बिल कीजिए इश्क कीता सु जागदा मोह में पहला आप है अपने इश्क कीता माशूक है नबी रसूल क्या बात है। अभी तकरीर से हमारे सारे दोस्तों का शुक्रिया इस देश के बड़ी खुशी हुई कि बड़ी फान मुजस्म को फान है कितने लोगों ने मोहब्बत कर रहे थे हर मौके लोगों की गलत करना चाहते हैं और अभी तकरीर में बार बार पेश करना विश्व पंजाबी ने सुनो दो तीन ऐसे बने ने पंजाबी की गलत की पहले कभी पंजाबी बोल रहे नहीं सुने लेकिन हर तकरीर से इसे तनासब लोग पंजाबी बोल रहे हैं कि मैंने लगता है कि बाबा जी इकबाल कैसा लगता खाओ जी छेती पूरा हो सकता है जरा माँ बोली होती वह मुकाम देने साझा रखे मलक शाह साहब ने मलक शाह साहब ने शुक्रगुजार हाँ कि कोटला का अच्छा तो आए और प्रवीण उफा काशमी आए जो सुपने सन उदा साझे सुपने का दिता मैं समझा सुपने देखे तो साझे और मैं जी गजल उसे निशान रखे से पढ़ने वास्ते वो सफी च पढ़ गए क्योंकि वो सफी को भी कॉन्टेस्ट लगा का कमाल है असल शायद तक फॉर्म पहुँच जाता तो मैं क्या जो होर गल अभी पढ़ रहे हैं किताब बहुत सारे चंगे गल ने मैं क्योंकि जेंडर कहना और जेंडर एक्विटी की गल करना और औरतों और मर्दों के बराबर ही नहीं थोड़ा ज्यादा समझना तो किसी भी औरत का अदब के खेत्र जा के शेरी पराजा देना मैं समझना एक पंजाबी अदब से बड़ा काम है जरा पुरी फाल किया है और असं समझना तनासब मैं समझना कि अगर पंजाबी अदब की तारीख लिखी है तो जिन्या भी औरत शायद कहते आदमी ने मरता पिकअप तो लग के तस्वीर में पढ़ी रख के वो सौ सौ शायद तो पा रही है सौ सौ बाकी शायद मैं समझना कि औरत की अदबत सुना भी जिन्हें तनासब प्रोफाल भी हुई मरदा ने पहुंचे के मुकाम पा के सारे मेनू लगता है ठीक जीनी जिसम का जीन जीन नहीं होता जींदी है जे उड़ीक जीनी इश्क का एक बाल नहीं मरता मैनू ये भी प्रतीक जीनी है होर कई वफार नवावे होर कितनी वफार नवावे ला के खाबा उड़ीक जीनी जिंदगी गल करिए थोड़ी लेकिन बाकी दोस्तों की गल है अपना अपना मौका सानू थोड़ा थोड़ा दान करना चाहिए मैं हमारे बाद पेश करना और चूंकि पंजाबी संगत पाकिस्तान के मैंबर ने मुस्तकिल आने वाले हैं इन्होंने सब तो बाकी भी असं इतिहास करने औरतों को भी आया करें कि असी पंजाबी संगत को पाकिस्तान का वड्डा एक पंजाबी फोरम बनाने इंशाल्लाह कामयाब होइए बहुत शुक्रिया। मिठियां गलां मिठे लोग ਇਸ ਵਿਕਾਸ ਦਾ ਸ਼ੁਕਰ ਸਤਨ ਹੋ ਸ਼ੁਕਰ ਹੋ ਨਾਲ ਹੀ ਪੂਰੀ ਹੋ ਜਾਂਦੀ ਹੈ ਜਿਹੜੀ ਵੀ ਐਵਰੀ ਵਿਕਾਸ ਵੱਡੀ ਜਾਵੇ ਕਾਫੀ ਜਾਵੇ ਉਹ ਸਾਣੀ ਚਾਹੀਦੀ ਹੁੰਦੀ ਹੈ ਅੱਜ ਹੀ ਮੈਂ ਕਿਸ਼ਨਾ ਵਾਸਤੇ ਸਜਾਈ ਸੀ ਪੰਜਾਬੀ ਸਟੂਡੈਂਟ ਆਫ ਲੈਂਗੁਏਜ ਆਰਟ ਐਂਡ ਕਲਚਰ ਪੰਜਾਬੀ ਦਾ ਇੰਸਟੀਟਿਊਸ਼ਨ
ਔਰ ਤੁਸੀਂ ਨਸ਼ੀਬ ਜੀ ਹੈ ਤੁਹਾਡੀ ਮੁਹੱਬਤ ਪ੍ਰੇਮੀ ਵਫਾ ਹਾਸ਼ਮੀ ਨਾਲ ਜਦੋਂ ਇਹ ਸੰਕਟ ਵਿੱਚ ਆਏ ਨੇ ਮੇਰਾ ਖਿਆਲ ਹੈ ਕਿ ਪੰਜਾਬੀ ਸ਼ੇਰ ਉਦੋਂ ਹੀ ਐਂਡ ਸ਼ੁਰੂ ਹੋ ਗਿਆ ਮੇਰਾ ਕਾਫੀ ਖਿਆਲ ਔਰ ਇਹ ਪੰਜਾਬੀ ਸਿਰਫ ਪਾਕਿਸਤਾਨ ਨੂੰ ਇਹ ਮਾਣ ਜਾਂਦਾ ਹੈ ਪਕੜ ਜਾਂਦਾ ਹੈ ਕਿ ਇੰਨੀ ਸੋਹਣੀ ਸ਼ਾਇਰਾ ਪੰਜਾਬੀ ਨੇ ਪਹਿਲਾਂ ਕੀਤਾ ਹੈ ਪੰਜਾਬੀ ਸਿਰਫ ਮੈਂ ਗੁਜ਼ਾਰਿਸ਼ ਕਰਾਂਗਾ ਕਿ ਕਲਾਮੀ ਸ਼ਾਇਰ ਬਾਜਵਾਨੀ ਸ਼ਾਇਰ ਆਰਟ ਮਸ਼ੀਬ ਲਿਆ ਨਾਲੇ ਅਜੀ ਤਕਲੀਫ ਬਾਰੇ ਗੱਲਬਾਤ ਕਰਾਂ ਨਾਲੇ ਅਜੀ ਸ਼ਾਇਰ ਪਗੀ ਮਕਾਸ਼ ਅਸ਼ਾ ਸਭ ਤੋਂ ਪਹਿਲੇ ਤਾਂ ਮੈਂ ਸਾਰੇ ਸਰਦਾਰਾਂ ਦੀ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਿਹਾ ਸਾਰਿਆਂ ਨੇ ਮੇਰੇ ਵਾਸਤੇ ਵਕਤ ਮਿਲਿਆ ਅਤੇ ਮੇਰੀ ਕਿਤਾਬ ਪੁਛਾਇਆ ਅਤੇ ਸ਼ਾਇਰੀ ਦੀ ਤਾਰੀਫ ਕੀਤੀ ਜਦੋਂ ਵੀ ਸੱਜਣ ਦੇ ਦੂਰੋਂ ਆਏ ਨੇੜੋਂ ਆਏ ਕਿੱਥੋਂ ਵੀ ਆਏ ਲੇਕਿਨ ਮੇਰੇ ਵਾਸਤੇ ਕਾਬਲੇ ਇਹਤਰਾਮ ਹੈ ਹਮ ਸਭ ਨੂੰ ਬਹੁਤ ਜ਼ਿਆਦਾ ਬੇਨਤੀ ਹੈ ਨਵੀਆਂ ਦੇ ਨਾਲ ਉਹਨਾਂ ਦੇ ਆਪ ਦਾ ਸ਼ੁਕਰੀਆ ਅਦਾ ਕਰਦੀ ਹਾਂ ਰੋਗ ਦੁਨੀਆਂ ਤੋਂ ਮੈਂ ਲਵਾ ਲਿਆ ਦੁੱਖ ਸ਼ੀਸ਼ੇ ਨੂੰ ਮੈਂ ਸੁਣਾ ਲੈਣੀ ਰੋਗ ਦੁਨੀਆਂ ਤੋਂ ਵੀ ਲਗਾ ਲੈਣੀ ਕੋਈ ਮੇਰੀ ਕਹਾਣੀ ਕਿਉਂ ਜਾਣੇ ਕੋਈ ਮੇਰੀ ਕਹਾਣੀ ਕਿਉਂ ਜਾਣੇ ਤਾਂ ਹੁੰਦਾ ਲਗਾ ਲੈਣਾ ਕੋਈ ਮੇਰੀ ਕਹਾਣੀ ਕਿਉਂ ਜਾਣੇ ਤਾਂ ਹੁੰਦਾ ਲਗਾ ਲੈਣਾ ਇੱਕ ਮੁੰਦਰੀ ਦੀ ਪਾਵੇ ਜਾਂਦੀ ਜੀ ਇੱਕ ਮੁੰਦਰੀ ਦੀ ਪਾਵੇ ਜਾਂਦੀ ਇੱਕ ਸੁਪਨਾ ਬਿਆਨ ਦੀ ਖਾਤਰ ਕਾਲ ਬਣੇ ਤੋਂ ਮੈਂ ਉਡਾ ਦੇਣੀ ਰਾਤ ਨੂੰ ਤੁਹਾਡੇ ਉਹ ਤੱਕਾ ਕੋਲ ਕੇ ਦਰਿਆ ਕਿਨਾਰੇ ਲੈ ਗਿਆ ਉਹ ਤੱਕਾ ਕੋਲ ਕੇ ਦਰਿਆ ਕਿਨਾਰੇ ਲੈ ਗਿਆ ਬੱਕੀਆਂ ਕੰਨਾਂ ਨੂੰ ਪਹਿਲਾਂ ਬਹੁਤ ਟੱਕਰਾਂ ਮਾਰੀਆਂ ਬੱਕੀਆਂ ਕੰਨਾਂ ਨੂੰ ਪਹਿਲਾਂ ਬਹੁਤ ਟੱਕਰਾਂ ਮਾਰੀਆਂ ਫਿਰ ਦਰਿਆ ਰੋੜ ਕੇ ਕੱਚੇ ਚੁਬਾਰੇ ਲੈ ਗਿਆ ਫਿਰ ਦਰਿਆ ਰੋੜ ਕੇ ਕੱਚੇ ਚੁਬਾਰੇ ਲੈ ਗਿਆ ਜਿੱਥੋਂ ਤੱਕਾ ਖਾਤੇ ਵਿੱਚ ਵੀ ਸਿਆਂ ਵਫਾਤ ਨੂੰ ਵੇਖ ਲੈ ਜਿੱਥੋਂ ਤੱਕਾ ਖਾਤੇ ਵਿੱਚ ਵੀ ਸਿਆਂ ਵਫਾਤ ਨੂੰ ਵੇਖ ਲੈ ਇਸ਼ਕ ਤੈਨੂੰ ਫਿਰ ਉਸੇ ਹੀ ਦੁਆਰੇ ਲੈ ਗਿਆ ਸੁਲਤਾਨ ਬਾਹਰ ਦੇ ਗੁਲਾਮ ਤੋਂ ਬਹੁਤ ਜ਼ਿਆਦਾ ਮੁਤਾਸਰ ਹਾਂ ਅਤੇ ਮੇਰਾ ਦਿਲ ਹੈ ਜਿਹੜਾ ਰਾਤ ਨੂੰ ਲਿਖਿਆ ਹੈ ਉਹਦੇ ਕੋਈ ਦੋਸ਼ੇ ਦੋਸ਼ੇ ਹੀ ਬਣੇ
¿Quién no dice que es de vas? ¿Quién no dice que es de vas? Dasso Bahudeva. ¿Quién no dice que es de vas? Dasso Bahudeva. ¿Con su mega satán sardí? ¿Con su mega satán sardí? Oka bol grab hari, oka bol grab hari, oka brahma, oka rasa, oki manzil, oki bol hari. Wow. Hey, that's a very practical thing. Hey, hari hari. Hari hari. Sorry. I am a man. जब जब पता लगता है कि खुला मन शक्ति
ਹੋਰ ਕਰੇ ਹੋਣ ਤੇ ਬੰਦਾ ਭਰਿਆ ਭਰਿਆ ਮੈਨੂੰ ਲੱਗਦਾ ਹੈ ਕਿਸੇ ਸ਼ਹਿਰ ਦੀ ਹੋੜ ਨਹੀਂ ਹੈ ਕਿਸੇ ਸ਼ਹਿਰ ਦੀ ਲੋੜ ਨਹੀਂ ਹੈ ਸਾਰੇ ਦੇਸ਼ ਸਾਰੇ ਇਹ ਉਹ ਹੀ ਕਹਿ ਰਿਹਾ ਮੈਂ ਖੁੱਲਾ ਨਿਸਬਤ ਨਾਲ ਗੱਲ ਕਹਿ ਰਿਹਾ ਉਹਨੂੰ ਘੱਟ ਨਹੀਂ ਸਮਾਂ ਲੈ ਰਿਹਾ ਅਸਾਂ ਹੋੜਾਂ ਅਸੀਂ ਚਾਰ ਭਾਂਡੇ ਜਿਹੜੇ ਆ ਖੁੱਲਾ ਦੇ ਪਿੱਛੇ ਬੈਠੇ ਸਾਂ ਅਤੇ ਸਭ ਤੋਂ ਅਜੀਬ ਜਿਸੇ ਵੀ ਸਾਡੇ ਕੋਲ ਆਏ ਕਿਸੇ ਵੀ ਦੇ ਰਿਹਾ ਸਭ ਤੋਂ ਅਜੀਬ ਜਿਹੜੇ ਦੂਸਰੀ ਚੀਜ਼ ਨੂੰ ਇਹ ਕਿਹਦਾ ਮਤਲਬ ਹੈ ਮੈਂ ਖੁੱਲਾ ਕੇ ਖੁਸ਼ਬੂ ਨੇ ਮੈਂ ਰਚਵਾ ਰੱਖਿਆ ਬਣਵਾ ਰੱਖਿਆ ਹੁੰਦਾ ਸੋ ਇਹ ਸ਼ਖਸੀਅਤ ਦੀ ਜਿਹੜੀ ਜਿਸ ਬੰਦੇ ਨੂੰ ਖੁੱਲਾ ਹੋਈ ਹੁੰਦੀ ਹੈ ਹਮੇਸ਼ਾ ਉਹਦੇ ਕੋਲ ਲੋਕ ਬੈਠਣਾ ਵੀ ਚਾਹੁੰਦੇ ਜਿਹਦੇ ਨਾਲ ਗੱਲ ਵੀ ਕਰਨਾ ਚਾਹੁੰਦੇ ਪਰ ਇੰਨੀ ਹੁੰਦਾ ਕਿ ਉਹਦੇ ਕੋਲ ਸਭ ਤੋਂ ਸ਼ੇਅਰ ਅਸੀਂ ਕਹਿੰਦੇ ਕੋਲ ਲੈਣਾ ਅਤੇ ਉਸ ਸ਼ੇਅਰ ਦੀ ਜ਼ਰੂਰਤ ਨਹੀਂ ਹੈ ਸੋ ਇਸ ਲਈ ਸਾਡੇ ਅੱਜ ਦੇ ਸਾਡੇ ਸਰ ਕਿ ਸਦਾਬਹਾਰ ਸਾਹਿਬ ਹਮੇਸ਼ਾ ਇਹ ਕਿਸੇ ਤਕਰੀਰ 'ਚ ਜਿਸ ਮਰਜ਼ੀ ਤੁਸੀਂ ਤੇ ਬੈਠੇ ਹੋ ਜਿਸ ਮਰਜ਼ੀ ਸੀਟ ਤੇ ਬੈਠੇ ਹੋ ਇਸ ਸਦਾ ਹੀ ਮੈਨੂੰ ਪੁੱਛਦਾ ਜ਼ੌਕ ਮੁਤਾਲਿਆ ਦਾ ਮੈਨੂੰ ਪੁੱਛਦਾ ਜ਼ੌਕ ਮੁਤਾਲਿਆ ਦਾ ਪੜ੍ਹਾਂ ਚਿਹਰੇ ਕਿ ਨਵੀਂ ਕਿਤਾਬ ਵੇਖਾਂ ਪੜ੍ਹਾਂ ਚਿਹਰੇ ਜਾਂ ਨਵੀਂ ਕਿਤਾਬ ਵੇਖਾਂ ਕਲਮ ਕਾਰ ਦੀਆਂ ਬਦਲਦੇ ਕਾਫਸ਼ਾਂ ਨੇ ਪਿਲਾਕ ਵਿੱਚ ਮੈਂ ਖਿੜੇ ਗੁਲਾਬ ਵੇਖਾਂ ਪਹਿਲਾਂ ਵਿੱਚ ਮੈਂ ਖਿੜੇ ਗੁਲਾਬ ਵੇਖਾਂ ਪਰਵੀਨ ਵਫਾ ਕਰਦੇ ਆ ਸਾਰੀ ਕਿਤਾਬ ਇਤਫਾਕ ਮੈਨੂੰ 15 ਦਿਨ ਪਹਿਲੇ ਮਿਲਦੀ ਮੈਂ ਪੜ੍ਹੀ ਅਤੇ ਬੜੀ ਅੱਛੀ ਬਹੁਤ ਅੱਛਾ ਹੈ ਉਰਦੂ ਤੋਂ ਪੰਜਾਬੀ ਵੱਲ ਆਈ ਹੈ ਬਹੁਤ ਸੋਹਣੇ ਸ਼ੇਰ ਹੈ ਮੈਂ ਸਮਝੋ ਕਿਤਾਬ ਸਾਹਮਣੇ ਰੱਖਦੇ ਹੋਇਆ ਮਿਸਰਿਆਂ 'ਚ ਗੌਰ ਕਰਦੇ ਟੁੱਟਿਆ ਕੁਝ ਆਪਣੇ ਮਿਸਰੇ ਚੜੇ ਨੇ ਮੈਂ ਇਹਨਾਂ ਦੇ ਸ਼ੇਰ ਤੁਹਾਨੂੰ ਨਹੀਂ ਸੁਣਾਉਂਦਾ ਮੈਂ ਆਪਣੇ ਆਧਾਰ ਖਿਆਲ ਕਰ ਰਿਹਾ ਕਿ ਪਰਵੀਨ ਵਫਾ ਦੀ ਸ਼ਾਇਰੀ ਬਾਰੇ ਦਿਲ ਕਮਲਾ ਕੀ ਅਰਜ਼ ਬਾਰੇ ਪਰਵੀਨ ਵਫਾ ਦੀ ਸ਼ਾਇਰੀ ਬਾਰੇ ਦਿਲ ਕੰਬਲਾ ਕੀ ਅਰਜ਼ ਗੁਜ਼ਾਰੇ ਚਾਨਣੀ ਰਾਤੇ ਜੱਗ ਤੋਂ ਚੋਰੀ ਚੰਨ ਨਾਲ ਖੇਡਾਂ ਕਰੇ ਚੋਰੀ ਚਾਨਣੀ ਰਾਤੇ ਜੱਗ ਤੋਂ ਚੋਰੀ ਚੰਨ ਨਾਲ ਖੇਡਾਂ ਕਰੇ ਚਕੋਰੀ ਜਿਵੇਂ ਪਹਾੜਨ ਕੋਈ ਦੁਸ਼ੀਜ਼ਾ ਪਾਣੀ ਨਹੀਂ ਲੱਗਦੀ ਜਿਵੇਂ ਪਹਾੜਨ ਕੋਈ ਦੁਸ਼ੀਜ਼ਾ ਮੁਸਕਾਨਾ ਦੀ ਮੂਨਾ ਲੀਜ਼ਾ ਮੁਸਕਾਨਾ ਦੀ ਮੂਨਾ ਲੀਜ਼ਾ ਕਿਸ ਸੰਕਤੇ ਦੀ ਚੀਜ਼ ਅਜੂਬਾ ਪਿਆਰ ਪੁਜਾਰਨ ਇੱਕ ਮਹਿਬੂਬਾ ਤੋ ਸਿੱਖ ਚ ਰੱਖੇ ਮੋਤੀ ਵਾਂਗੂ ਇਹਨਾਂ ਦੀ ਸ਼ਾਇਰੀ ਦੀ ਗੱਲ ਕਰ ਰਿਹਾ ਕਿ ਸਿੱਖ ਵਿੱਚ ਰੱਖੇ ਮੋਤੀ ਵਾਂਗੂ ਹਨੇਰੇ ਜੁਗਨੂ ਜੋਤੀ ਵਾਂਗੂ ਬਾਗੇ ਇਰਮ ਦੀ ਮੋਰਨੀ ਮਾਲਨ ਮੁਹੱਬਤਾਂ ਵੰਡੇ ਹੀ ਸਿਆਦਤ ਮੁਹੱਬਤਾਂ ਵੰਡੇ ਹੀਰ ਸਿਆਲਨ ਮਹਿਬੂਬਾਂ ਦੇ ਮਨ ਦੀ ਮਹਿਬੂਬਾਂ ਦੇ
ਮਹਿਬੂਬਾ ਦੀ ਮਨ ਮੋਹਣੀ ਲੱਗੇ ਮਈ ਵਾਲ ਦੀ ਸੋਹਣੀ ਲੱਗੇ ਮਈ ਵਾਲ ਦੀ ਸੋਹਣੀ ਲੱਗੇ ਦੀ ਵਸਲ ਦੀ ਸੱਸੀ ਲੱਗੇ ਇਹ ਪੁੰਗਲ ਖਾਨ ਦੀ ਸੱਸੀ ਲੱਗੇ ਪਿਆਰ ਦੀ ਬੰਜਲੀ ਪਿਆਰ ਦੀ ਬੰਜਲੀ ਸੁਣ ਕੇ ਨੀਰ ਆਖੇ ਸਹਿਬਾਂ ਤੋੜ ਕੇ ਤੀਰ ਦੁਨੀਆ ਅਮਨ ਗਵਾਰਾ ਕਰੀਏ ਦੁਨੀਆ ਅਮਨ ਗਹਿਵਾਰਾ ਕਰੀਏ ਨਫ ਨਫੀਸ ਅਮਾਰਾ ਕਰੀਏ ਇਸ਼ਕ ਦੀ ਮਲਕਾ ਕਲੋ ਪਤਰਾ ਫਿਕਰ ਕਰ ਰਿਹਾ ਔਰਤ ਔਰਤ ਨਾ ਹੁੰਦੀ ਤੇ ਬੰਦਾ ਕਿੱਥੋਂ ਆਉਂਦਾ ਐਵੇਂ ਬਸ ਭੁਲੇਖਾ ਕਿਸੇ ਨੇ ਪਾ ਦਿੱਤਾ ਕਿ ਅੱਜ ਅੱਧੀ ਕਿਵੇਂ ਰਹੇ ਪੂਰੇ ਡੱਬਦੀ ਹੈ ਤੇ ਅੱਧੀ ਕਿਵੇਂ ਹੋ ਪੀਰ ਜੰਮੇ ਪੈਗੰਬਰ ਜੰਮੇ ਮੇਰੀ ਇੱਕ ਸੌ ਸ਼ੇਰ ਦੀ ਨਜ਼ਰ ਨੇ ਔਰ ਦੇ ਉੱਤੇ ਮੈਂ ਬਿਲਕੁਲ ਕਈ ਸਾਰੇ ਮਵਾਲ ਤੇ ਕਰ ਦਿੱਤੇ ਜੀ ਵਰਤ ਕਰ ਰਿਹਾ ਕਿ ਇਸ਼ਕ ਦੀ ਮਲਕਾ ਕਲੋ ਪੱਤਰਾ ਸੰ ਰਲਾਏ ਨਾ ਸ਼ਹਿਦ ਚ ਕਤਰਾ ਤਨ ਗੋਰਾ ਮਲਬੂਸ ਹਰੀਰੀ ਦਾਮੇ ਜ਼ੁਲਫ ਦੇ ਕਈ ਅਸੀਰੀ ਜਲ ਪਰੀ ਦੇ ਖੱਦੋ ਖਾਨ ਹੂਰ ਕਿਸੇ ਦਾ ਹੁਸਨ ਜਮਾਲ ਹੂਰ ਕਿਸੇ ਦਾ ਹੁਸਨ ਜਮਾਲ ਮਨ ਮੰਦਰ ਦੀ ਦਾਸੀ ਲੱਗੇ ਪ੍ਰੇਮ ਨਗਰ ਦੀ ਵਾਸੀ ਲੱਗੇ ਸੁਲਤਾਨ ਟੀਪੂ ਦੀ ਕਬਰ ਤੇ ਮੀਰਾ ਦੀਪ ਜਲਾਇਆ ਏ ਬਾਗ ਜ਼ਮੀਰਾ ਇਹ ਦੀਪ ਜਲਾਇਆ ਬਾਗ ਜ਼ਮੀਰਾ ਪਿਆਰ ਦੀ ਪੈਕਰ ਗਜ਼ਲ ਪਾਕੀਜ਼ਾ ਸਾਏ ਸ਼ਾ ਸੁਖਨ ਦੀ ਕੋਈ ਕਨੀਜ਼ਾ ਤੇ ਪਰ ਘਟ ਦੀ ਪਿੰਹਾਰੀ ਕੋਈ ਠੰਡੇ ਜਲ ਦੀ ਖਾਰੀ ਕੋਈ ਕਿਸੇ ਮੁਸਾਫਰ ਪਿਆਸੇ ਦੇ ਲਈ ਦੁਖੀਆ ਦਿਲ ਉਦਾਸੇ ਦੇ ਲਈ ਸੱਚੇ ਪਿਆਰ ਦਾ ਪੂਰ ਪਿਆਲਾ ਰੰਗ ਰਲੀਆਂ ਨੂੰ ਕਰੇ ਦੁਬਾਲਾ ਤੇ ਗਲ ਵਿੱਚ ਬਾਹਾਂ ਪਾ ਵਰਮਾਲਾ ਆਖੇ ਨਜ਼ਰ ਨਾ ਲੱਗੇ ਸ਼ਾਲਾ ਬਣ ਕੇ ਔਰਤ ਦੀ ਮੁਤਰਜਮ ਬਣ ਕੇ ਔਰਤ ਦੀ ਮੁਤਰਜਮ ਜ਼ਰੀਆਂ ਨਾਲ ਨਗਰਦੇ ਨੱਜਮ ਮਾਰੇ ਘਰ ਦੀ ਭੁੱਖ ਨੀ ਭੁੱਲੀ ਮਾਰੇ ਮਾਰੇ ਘਰ ਦੀ ਭੁੱਖ ਨੀ ਭੁੱਲੀ ਵੰਨੀ ਵਿਆਹੀ ਦਾ ਦੁੱਖ ਨਹੀਂ ਭੁੱਲੀ ਤੈਜ਼ਾਬ ਛੜਿਆ ਮੁੱਖ ਨੀ ਭੁੱਲੀ ਘਨ ਛਾਵਾ ਉਹ ਰੁੱਖ ਨੀ ਭੁੱਲੀ ਧੁੱਪਾ ਠੜਿਆ ਧੁੱਪਾਂ ਠੜੀਆਂ ਛਾਵਾਂ ਹੱਥੋਂ ਭੈਣ ਦਾ ਕਤਲ ਭਰਾਵਾਂ ਹੱਥੋਂ ਮਾਂ ਬੋਲੀ ਤੇ ਧਰਤੀ ਮਾਂ ਦਾ ਕਰਜ਼ ਚੁਕਾਇਆ ਬਹਾਰ ਖਿਜ਼ਾਂ ਦਾ ਸੋਹਣੀਆਂ ਗਜ਼ਲਾਂ ਨਜ਼ਮ ਤਹਰੀਰਾਂ ਵਫਾ ਦੇ ਸੁਫਨੇ ਨੇਕ ਕਵੀਆਂ ਅਦਲ ਦੀਆਂ ਨੇ ਦਿਲੋਂ ਦੁਆਵਾਂ ਕਿ ਜ਼ਿੰਦਾ ਰਹਿ ਕਲਮ ਕਿਤਾਬ ਦਾ ਨਾਵਾਂ ਜ਼ਿੰਦਾ ਰਹਿ ਨਜ਼ਮ ਕਲਮ ਕਿਤਾਬ ਦਾ ਨਾਵਾਂ ਜੀ ਬਹੁਤ ਸ਼ੁਕਰੀਆ ਬਹੁਤ ਘੱਟ ਗਰੀਬਾਂ ਹੁੰਦੀਆਂ ਔਰ ਇੰਨੇ ਸਾਰੇ ਪਿਆਰ ਕਰਨ ਵਾਲੇ ਲੋਕ ਆਉਂਦੇ ਨੇ ਇੰਨੀਆਂ ਮੁਹੱਬਤ ਭਰੀਆਂ ਗੱਲਾਂ ਕਰਦੇ ਨੇ ਤੁਹਾਡੇ ਆਂਗਣਾਂ ਦੀ ਅਸਲ ਵਿੱਚ ਇਹ ਬੈਠਕ ਬੈਠਕ ਬਣੀ ਕਿਉਂਕਿ ਜੀਆਂ ਦੇ ਨਾਲ ਹੁੰਦੀ ਹੈ ਜੋੜ ਦੇ ਨਾਲ ਹੁੰਦੀ ਹੈ ਬੈਠਣ ਨਾਲ ਹੁੰਦੀ ਹੈ ਅਸੀਂ ਇਕੱਠੇ ਹੋਏ ਹਾਂ ਅਤੇ ਇਸੇ ਤਰ੍ਹਾਂ
ਪੰਜਾਬੀ ਸਿਵਲ ਪਾਕਿਸਤਾਨ ਦਾ ਇਜਲਾਸ ਹਰ ਹਫ਼ਤੇ ਸ਼ਾਮ ਮਗਰਿਬ ਤੋਂ ਬਾਅਦ ਇੱਥੇ ਹੁੰਦਾ ਹੈ। ਹਰ ਜੁਮੇਰਾਤ ਨੂੰ ਪੰਜਾਬੀ ਬੈਠਕ ਬੈਠੀ ਹੁੰਦੀ ਹੈ ਅਤੇ ਕੋਈ ਸੱਦਾ ਹੋਵੇ ਨਾ ਹੋਵੇ ਇਹ ਪੱਕੀ ਗੱਲ ਹੈ ਕਿ ਇੱਥੇ ਹਰ ਜੁਮੇਰਾਤ ਔਰ ਹਰ ਹਫ਼ਤੇ ਇੱਥੇ ਪ੍ਰੋਗਰਾਮ ਹੁੰਦਾ ਹੈ ਪੰਜਾਬੀ ਸਿਵਲ ਪਾਕਿਸਤਾਨ ਦਾ ਪੰਜਾਬੀ ਬੈਠਕ ਲੱਗਦਾ ਤੁਹਾਨੂੰ ਸਾਰੇ ਆਉਣ ਦਾ ਸੱਦਾ ਹੈ। ਸੁੱਖੀ ਵਰਤੋ, ਗਮ ਕਰੋ, ਖੁਸ਼ੀਆਂ ਵੰਡੋ, ਖੁਸ਼ੀਆਂ ਸਮੇਟੋ ਔਰ ਖੁਸ਼ੀਆਂ ਦਾ ਸਿਵਾ ਬਣੋ ਬਹੁਤ